वाहेगुरु जी की फतेह। धन्नवादी असी बापू जी दे जिन्हां ने नाम सिमरन जपाया संगत नूं। जिस तरह के आपां कल भी सारा प्रोग्राम लाइव किया सी, पिछले 15-16 दिनों तो लाइव चल रहा है। असी सब तो पहला धन्नवादी हाँ इन्हां वीरां दे जो ये प्रोग्राम लाइव चलाउंदे ने, परिवार वालों, संगत वालों, स्टेज वालों इन्हां दा धन्नवाद किया जाता है। अकाल चैनल द माझा पोस्ट अते सिख न्यूज़ अपडेट, ये चैनल लगातार अपने प्रोग्राम नूं कवर कर रहे हैं। इन्हां दा धन्नवाद है क्योंकि बाकी चैनल है जो पेड है, जिवें कि आपां पहलां गोदी मीडिया कहिंदे हुंदे सीगे, वो सेंटर दा मीडिया है ते हुण उसे सेंटर सरकार दी वर्जन ते जो स्टेटां दीआं सरकारां हुंदीआं छोटीआं हुंदीआं जिवें सरपंच ते उदों थले मैंबर आ जांदा, आपां पंच कह दिंदे आ, ये उन्हां दी मैंबर है, सरकार कोई भी होवे, इन्हां दे भी अपने एक निजी मीडिया हुंदे ने जिहड़े वड्डे अदारे हुंदे ने न्यूज़ां दे खबरां देण वाले, इन्हां दे निजी बन जांदे ने ते इन्हां दीआं निजी इंटरव्यूआं करदे ने। वो पंथ दी गल जां किसे भी बंदे नूं जिहनूं इंसाफ चाहीदा होवे जां वो इंसाफ दी गल करे जां लोकां दे हक दी गल करे वो नहीं दिखाउंदे। ये कुछ चैनल हुंदे ने जिहड़े इन्हां दा भी अपना सब कुछ दाते लग्या हुंदा है, ये अपना दाते ला के अपनी कवरेज लोकां तक ही पहुँचा रही है। इस करके मैं बुलारिआं नूं कल भी बेनती की सी, अज भी करदा कि शब्दों की कुछ मर्यादा रख्या करो क्योंकि अपने आम ही कहावत है कि जे वैरी गुड़ दिते मरे तो जहर देने की लोड़ है, तो गुड़ भी तुहानूं पता गुड़ च भी जहर दिता जाता है, सीधा भी जहर दिता जाता है। इस करके शब्दों की थोड़ी जी मर्यादा रखी जाए, बुलारिआं नूं बेनती है। अपने कोल अगले बुलारे ने गोगी पंच पिंड जंडियाला तो ने, ये आउणगे वीर, इन्हां नूं की आने वाले सारे बुलारिआं नूं बेनती है कि समय की मर्यादा और इस मोर्चे की मर्यादा नूं अपनी निगाह विच रख के ध्यान विच रख के अपने शब्द है जो मूहों कढ़े जाण, क्योंकि गर्म गल्लां करता कोई भी लैंदा है, इह तों स्टेज तों खड़ के मैं भी कर दिंदा है, पर की उन्हां गल्लां दा जवाब उस करन वाले कोल है। जेकर मैं हुण खड़ा किसी बंदे ते इल्जाम लाउणा है तो की उसका पक्का सबूत मेरे कोल है तो मैं फिर ला सकदा है? इसे तरह सुनिया सुनाइया गल्लां करनियां कोई बहुती वड्डी गल नहीं हुंदी। दूजी गल, जेकर कोई भी बुलारा इत्थे आया है उसके मन विच कोई निराशता है इस मोर्चे प्रति कि इत्थे ये कोई सही नहीं जा, इस तरीके नाल सही नहीं, तो दूजे तौर पर उन्होंने कोई सुझाव है तो वह अपने सुझाव स्टेज तो देने की बजाय परिवार को मिल के सीधे दे सकते हैं क्योंकि परिवार सबनों मिल रहा है। कोई भी बंदा अपना सुझाव है जिहड़ा कि मोर्चे को अगे किवें चलाइए, वो मन में कोई सुझाव है वो आके सीधा स्टेज पर दसन नालों, क्योंकि लोगों ने इत्थे बैठे हैं सारे ने फैसला नहीं लेना होंदा, फैसला कुछ क आगुआं ने लेना होंदा है, तो इस करके वो अपना सुझाव जिहड़ा वो सीधा परिवार को जाके दस सकते हैं, वो उस पर विचार वटांदरा होगा जिवें सही होगा वो अगे की रणनीति होगी। जे कोई सज्जन बुलारा कोई होर भी आया होवे तो अपना नाम लिखवा सकता है, बशर्ते उही गल
ਸਮੇਂ ਦੀ ਮਰਿਆਦਾ ਅਨੁਸਾਰ ਮੈਂ ਬੇਨਤੀ ਕਰਾਂਗਾ ਵੀਰ ਜੀ ਨੇ ਗੋਗੀ ਪੰਚ ਜੰਡਿਆਲਾ ਤੋਂ ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਮਾਜੀ ਗੁਰੂ ਰੂਪ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ ਸਾਡਾ ਪਿੰਡ ਜੰਡਿਆਲਾ ਨਹੀਂ ਸਾਡਾ ਜ਼ਿਲ੍ਹਾ ਲੁਧਿਆਣਾ ਪਿੰਡ ਜੰਡਿਆਲੀ ਨੇੜੇ ਕੁਹਾੜਾ ਔਰ ਨੇੜੇ ਸਾਹਨੇਵਾਲ। ਸਤ ਸੰਗਤ ਜੀ ਜੇ ਤੱਕ ਦੇਖਿਆ ਜਾਵੇ ਅੱਜ ਸਾਡੇ ਬੰਦੀ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ ਦੇ ਵਿੱਚ ਬੰਦ ਨੇ ਜਿਨ੍ਹਾਂ ਨੇ ਪ੍ਰਸ਼ਾਸਨ ਦੇ ਖਿਲਾਫ ਪ੍ਰਸ਼ਾਸਨ ਧੱਕਾ ਕਰ ਰਿਹਾ ਭੁੱਖ ਹੜਤਾਲ ਕਰੀ ਹੋਈ ਆ ਜੇਲ੍ਹ ਦੇ ਵਿੱਚ ਔਰ ਉਹਨਾਂ ਦੇ ਦੁੱਖ ਦੇ ਵਿੱਚ ਇੱਧਰ ਪਰਿਵਾਰਾਂ ਨੇ ਭੁੱਖ ਹੜਤਾਲ ਕਰੀ ਆ। ਸਤਸੰਗ ਜੇ ਦੇਖਿਆ ਜਾਵੇ ਜਦੋਂ ਦੁੱਖ ਆਉਂਦਾ ਜਿਸ ਬੰਦੇ ਤੇ ਦੁੱਖ ਆਉਂਦਾ ਪਤਾ ਉਸਨੂੰ ਲੱਗਦਾ ਵੀ ਕੀ ਭਾਣ ਵਾਲੇ ਚੱਲ ਰਹੀ ਆ। ਸਤਸੰਗ ਜੀ ਪਰਿਵਾਰ ਬਾਰ ਬਾਰ ਬੇਨਤੀ ਕਰਦੇ ਨੇ ਅਸੀਂ ਦੇਖਦੇ ਸੀ ਜਦੋਂ ਭਾਈ ਅੰਮ੍ਰਿਤਪਾਲ ਜੀ ਦੀ ਇੱਕ ਨਹਿਰ ਚੱਲੀ ਸੀ ਪਿੰਡਾਂ ਪਿੰਡਾਂ ਸਹਿਰਾਂ ਸਹਿਰਾਂ ਦੇ ਵਿੱਚ ਉਸ ਵਕਤ ਬਹੁਤ ਬੜੇ ਬੜੇ ਇਕੱਠ ਹੁੰਦੇ ਸੀਗੇ ਜੋ ਸਰਕਾਰਾਂ ਨੂੰ ਚਿੰਤਾ ਚ ਪਾਉਂਦੇ ਸੀ। ਸਰਕਾਰਾਂ ਨੇ ਸਮਾਂ ਆਉਣ ਤੇ ਆਮ ਦਾ ਸਮਾਂ ਲੱਗਣ ਤੇ ਸਾਡੇ ਸਿੰਘਾਂ ਤੇ NSI ਲਾ ਕੇ ਡਿਬਰੂਗੜ੍ਹ ਜੇਲ੍ਹਾਂ ਚ ਉਹਨਾਂ ਨੂੰ ਬੰਦ ਕੀਤਾ ਕਿਉਂਕਿ ਸਰਕਾਰ ਨਹੀਂ ਜਾਂਦੀ ਚਾਹੇ ਕੋਈ ਵੀ ਸਰਕਾਰ ਹੋਵੇ ਸੈਂਟਰ ਦੇ ਵਿੱਚ ਚਾਹੇ ਕਾਂਗਰਸ ਦੀ ਸਰਕਾਰ ਆ ਚਾਹੇ ਭਾਜਪਾ ਦੀ ਸਰਕਾਰ ਆ ਚਾਹੇ ਕੋਈ ਹੋਰ ਸਰਕਾਰ ਆ ਸਤਸੰਗ ਜੀ ਸਾਡੇ ਨਾਲ ਹਮੇਸ਼ਾ ਪੰਜਾਬ ਨਾਲ ਮਤਰਿਆਈ ਭਾਵ ਵਾਲਾ ਸਲੂਕ ਹੋਇਆ। ਤੁਸੀਂ ਧਿਆਨ ਮਾਰੋ ਅੱਜ ਤੋਂ ਮਗਰ ਜਾਓ ਦੱਸੋ ਅੰਮ੍ਰਿਤਪਾਲ ਜੀ ਨੇ ਕਿਹੜਾ ਗੁਨਾਹ ਕਰਤਾ ਸੀ ਕਿ ਚਿੱਟੇ ਤੋਂ ਛਡਾ ਕੇ ਤੰਬਾਕੂ ਤੋਂ ਛਡਾ ਕੇ ਨੌਜਵਾਨਾਂ ਨੂੰ ਅੰਮ੍ਰਿਤ ਪਾਨ ਕਰਾਇਆ ਗੁਰੂ ਦੇ ਲਾਲ ਲਾਇਆ ਸਿੰਘਾਂ ਨੇ ਬਹੁਤ ਬੜਾ ਇੱਕ ਜਥੇਬੰਦਕ ਢਾਂਚਾ ਹੋ ਗਿਆ ਸੀਗਾ ਨੌਜਵਾਨਾਂ ਦਾ ਜੋ ਸਰਕਾਰਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਇਹਨਾਂ ਨੇ ਕੋਈ ਬਹਾਨਾ ਬਣਾ ਕੇ ਕੋਈ ਕਾਰਨ ਕਰਕੇ NSI ਲਾ ਕੇ ਸਾਡੇ ਸਿੰਘਾਂ ਨੂੰ ਬੰਦ ਕਰਤਾ। ਸਤਸੰਗ ਜੀ ਸਿੰਘਾਂ ਤੇ NSI ਲੱਗਦੀ ਹੋਈ ਨਹੀਂ ਸੀਗੀ ਦੱਸੋ ਕਿਹੜਾ ਕਾਨੂੰਨ ਹੈ ਕਿਹੜੇ ਸਾਡੇ ਸਿੰਘ ਨੇ ਕਿਸੇ ਸਿੰਘ ਨੇ ਸੱਟ ਪੇਟ ਮਾਰੀ ਹੋਵੇ ਜਾਂ ਕੋਈ ਗਾਲੀ ਗੋਲ ਕੀਤਾ ਕੋਈ ਗੋਲੀ ਚਲਾਈ ਆ ਕੋਈ ਹੱਲਾ ਕਰਿਆ ਕਿਤੇ ਕੋਈ ਦੰਗਾ ਕਰਿਆ ਕੋਈ ਐਸਾ ਕਰਮ ਨਹੀਂ ਸਾਡੇ ਸਿੰਘਾਂ ਨੇ ਕਰਿਆ ਸੀ। ਇਹ ਸਿਰਫ ਸਾਨੂੰ ਇੱਕ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿਉਂਕਿ ਸਰਕਾਰਾਂ ਚਾਹੁੰਦੀਆਂ ਨੇ ਇੱਕ ਉੱਠਦਾ ਕੋਈ ਗੁਰੂ ਦੀ ਗੱਲ ਕਰਦਾ ਇਹਦੇ ਨਾਲ ਹੋਰ ਲੱਗਦੇ ਨੇ ਤਾਂ ਜਥੇਬੰਦਕ ਢਾਂਚਾ ਮਜ਼ਬੂਤ ਹੁੰਦਾ ਜਾਂਦਾ। ਇਸ ਲਈ ਇਹਨੂੰ ਖੇਲੂ ਖੇਲੂ ਕਰਨ ਨੂੰ ਸਰਕਾਰਾਂ ਤੱਤਪਰ ਰਹਿੰਦੀਆਂ ਨੇ। ਸਤਸੰਗ ਜੀ ਜੇ ਤੁਸੀਂ ਕਹੋ ਭਗਵੰਤ ਮਾਨ ਰਵਨੀਤ ਬਿੱਟੂ ਜਿਹੜਾ ਕਾਂਗਰਸ ਦਾ MP ਆ ਲੁਧਿਆਣੇ ਤੋਂ ਅਹਿਮਦ ਸ਼ਾਹ ਸਾਡਾ ਜਿਹੜਾ ਗ੍ਰਹਿ ਮੰਤਰੀ ਆ ਇਹ ਤਿੰਨਾਂ ਦੀ ਚਾਲ ਦੇ ਨਾਲ ਸਾਡੇ ਸਿੰਘਾਂ ਤੇ NSA ਲੱਗੀ ਆ। ਮੇਰੇ ਆਪ ਦੀ ਸੁਣ ਲਈ ਗੱਲ ਅਵਨੀਤ ਬਿੱਟੂ ਇਹ ਗੱਲ ਕਹਿੰਦਾ ਸੀ ਵੀ ਹਰ ਹਫ਼ਤੇ ਮੈਂ ਭਗਵੰਤ ਮਾਨ ਨੂੰ ਮਿਲਣ ਜਾਂਦਾ ਔਰ ਮਿਲ ਕੇ ਆਉਣਾ। ਇਹ ਜਿਹੜੀ ਸਹਿਜ ਰਚੀ ਗਈ ਆ ਕਿਉਂਕਿ ਰਵਨੀਤ ਬਿੱਟੂ ਦੇ ਦਾਦਾ ਜੀ ਬੇਅੰਤ ਸਿੰਘ ਉਹਨਾਂ ਨੂੰ
ਵੀ ਸਾਡੀਆਂ ਸਾਰੀਆਂ ਸੰਗਤਾਂ ਚੰਗੀ ਤਰ੍ਹਾਂ ਜਾਣਦੀਆਂ ਨੇ ਕਿ ਉਹਨਾਂ ਨੇ ਪੰਜਾਬ ਦੇ ਕਿਹੋ ਜਿਹੇ ਹਾਲਾਤ ਕੀਤੇ ਸੀ ਔਰ ਅਮਰੀਤ ਬਿੱਟੂ ਦੀ ਸਹਿਰ ਨਾਲ ਸਾਡੇ ਤੇ ਪਰਚਾ ਹੋਇਆ ਇਹ ਐਨਐਸਏ ਲੱਗੀ ਆ ਉਹਨੇ ਭਗਵੰਤ ਮਾਨ ਦੇ ਕੰਨ ਭਰੇ ਨੇ ਗੱਲ ਦੇ ਗ੍ਰਹਿ ਮੰਤਰੀ ਨੂੰ ਕਿਹਾ ਗਿਆ ਵੀ ਜੇ ਨੌਜਵਾਨਾਂ ਨੂੰ ਹੁਣ ਅਸੀਂ ਨਹੀਂ ਰੋਕਦੇ ਤਾਂ ਬਹੁਤ ਬੜਾ ਨੁਕਸਾਨ ਹੋਵੇਗਾ ਨੁਕਸਾਨ ਕੀ ਸੀ ਸਾਡੇ ਪੰਜਾਬ ਦੇ ਵਿੱਚੋਂ ਚਿੱਟਾ ਵਿਕਣਾ ਬੰਦ ਹੋ ਜਾਣਾ ਸੀਗਾ ਤੰਬਾਕੂ ਸਾਡੇ ਵਿਕਣਾ ਬੰਦ ਹੋ ਜਾਣਾ ਸੀਗਾ ਸ਼ਰਾਬ ਦੇ ਠੇਕੇ ਬੰਦ ਹੋ ਜਾਣੇ ਸੀ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਅਣਖੀ ਯੋਧੇ ਜੰਮਣ ਸਰਕਾਰਾਂ ਇਹ ਚਾਹੁੰਦੀਆਂ ਨੇ ਕਿ ਇਹਨਾਂ ਨੂੰ ਐਸੀ ਮਾਰ ਮਾਰੋ ਇਹਨਾਂ ਦੀ ਅਣਖ ਖਤਮ ਕਰੋ ਸਾਧ ਸੰਗਤ ਜੀ ਦੇਖੋ ਸਾਡੇ ਵਾਲਾ ਸੰਗਤ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਬੈਠੀਆਂ ਨੇ ਜਿਹਨਾਂ ਦਾ ਸਾਡੇ ਨਾਲੋਂ ਬਹੁਤ ਬੜਾ ਤਜਰਬਾ ਵੀ ਹੋਵੇਗਾ ਇਹ ਸਰਕਾਰਾਂ ਕਹਿੰਦੀਆਂ ਕੁਛ ਨੇ ਤੇ ਕਰਦੀਆਂ ਕੁਛ ਨੇ ਇਹਨਾਂ ਨੇ ਮੇਨ ਮੁੱਦਾ ਰੱਖਿਆ ਸੀਗਾ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਬੇਅਦਬੀ ਆ ਉਹਨੂੰ ਸਾਫ਼ ਦਵਾਵਾਂਗੇ ਔਰ ਚਿੱਟੇ ਨੂੰ ਬਿਲਕੁਲ ਬੰਦ ਕਰ ਦਾਂਗੇ ਸਾਧ ਸੰਗਤ ਜੀ ਹੋਇਆ ਉਲਟ ਨਾ ਚਿੱਟਾ ਬੰਦ ਹੋਇਆ ਨਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਅਨਸਾਰ ਮਿਲੇ ਨੇ ਬੇਅਦਬੀ ਦੇ ਹਾਲਾਂਕਿ ਜੇ ਦੇਖਿਆ ਜਾਵੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਸੀ ਸਿੱਖੀ ਦੀ ਗੱਲ ਕਰਦੇ ਸੀ ਤਾਂ ਸਾਡੇ ਇਹ ਸਿੰਘਾਂ ਨੂੰ ਚੱਕ ਕੇ ਜੇਲ੍ਹ ਚ ਬੰਦ ਕਰ ਦਿੱਤਾ ਸਾਧ ਸੰਗਤ ਜੀ ਮੈਂ ਇੱਕ ਗੱਲ ਕਰਨੀ ਚਾਹੁੰਦਾ ਸਾਡੇ ਵੀਰ ਜੀ ਕਹਿ ਤਾਂ ਦਿੰਦੇ ਨੇ ਕਿ ਸਟੇਜ ਦੀ ਮਰਿਆਦਾ ਹੁੰਦੀ ਆ ਰੱਖਣੀ ਚਾਹੀਦੀ ਆ ਸਾਧ ਸੰਗਤ ਜੀ ਜਦੋਂ ਅਸੀਂ ਸਾਰੀ ਸਿੱਖ ਕੌਮ ਸੰਤ ਸਮਾਜ ਜਾਂ ਸਿਆਸੀ ਪਾਰਟੀਆਂ ਗੁਰੂ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਮੰਨਦੇ ਆ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਆਪਣਾ ਮੰਨਦੇ ਆ ਪਿਤਾ ਮੰਨਦੇ ਆ ਤਾਂ ਇਹ ਫਿਰ ਜਿਹੜਾ ਸੰਤ ਸਮਾਜ ਆ ਜਾਂ ਸਾਡੀਆਂ ਸਿਆਸੀ ਪਾਰਟੀਆਂ ਨੇ ਛੋਟੀਆਂ ਜਾਂ ਵੱਡੀਆਂ ਉਹ ਆਪਣੇ ਪਾਰਟੀ ਵਜੋਂ ਤੋਂ ਉੱਪਰ ਉੱਠ ਕੇ ਇਸ ਧਰਨੇ ਨੂੰ ਕਿਉਂ ਨਹੀਂ ਸਹਿਯੋਗ ਦੇ ਰਹੇ ਸੰਤ ਸਮਾਜ ਕਿਉਂ ਨਹੀਂ ਸਹਿਯੋਗ ਦੇ ਰਿਹਾ ਇੱਥੇ ਕੀ ਗੱਲ ਮਾੜੀ ਹੋ ਰਹੀ ਆ ਕੀ ਵਿਰੋਧ ਹੋ ਰਹੀ ਆ ਸਾਧ ਸੰਗਤ ਜੀ ਕਿਹੜਾ ਅਸੀਂ ਕੋਈ ਐਸਾ ਬਚਨ ਕਰਦੇ ਹਾਂ ਜਿਹਦੇ ਨਾਲ ਕਿਸੇ ਦਾ ਘਟਾ ਹੁੰਦਾ ਹੋਵੇ ਜੇ ਅਸੀਂ ਸਾਡੀ ਅੱਜ ਮੰਗ ਅਸੀਂ ਇਹਦੀ ਗੱਲ ਨਹੀਂ ਕਰਾਂਗੇ ਅਸੀਂ ਆਪਣੇ ਹੱਕ ਨਹੀਂ ਮੰਗਾਂਗੇ ਸਾਨੂੰ ਕੌਣ ਦੇਵੇਗਾ ਇਸ ਲਈ ਬੇਨਤੀ ਆ ਵੀ ਅਸੀਂ ਕਿਸੇ ਨੂੰ ਕੋਈ ਮਾੜਾ ਸਾਬ ਤਾਂ ਨਹੀਂ ਬੋਲਦੇ ਬੇਨਤੀ ਜ਼ਰੂਰ ਕਰਦੇ ਹਾਂ ਜੇ ਤੁਸੀਂ ਸਾਰੇ ਹੀ ਸਾਧ ਸੰਗਤ ਸਾਰੇ ਪੰਜਾਬ ਦੇ ਵਾਸੀ ਇਹ ਗੱਲ ਚਾਹੁੰਦੇ ਨੇ ਵੀ ਸਾਡੇ ਪੰਜਾਬ ਦਾ ਭਲਾ ਹੋਵੇ ਤਾਂ ਸਾਨੂੰ ਇਹ ਸਮਰਥਨ ਕਰਨਾ ਪਊਗਾ ਕਿ ਸਾਡੇ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਹੋ ਜਾਵੇ ਜਿਹੜੇ ਦੂਜੇ ਨਸ਼ੇ ਨੂੰ ਖਤਮ ਹੋ ਜਾਣ ਤਾਂ ਪੰਜਾਬ ਦੀ ਤਰੱਕੀ ਹੋਊਗੀ ਇਸ ਧਰਨੇ ਦਾ ਇਹੀ ਕਾਰਨ ਸੰਗਤ ਨੂੰ ਜਾਗਰੂਕ ਕਰਨਾ ਪਿੰਡਾਂ ਦੇ ਵਿੱਚ ਜਾਓ ਕਿਸੇ ਤਰੀਕੇ ਨਾਲ ਵੀ ਸਾਡੀ ਵੀ ਡਿਊਟੀ ਲੱਗੀ ਆ ਅਸੀਂ ਵੀ ਆਪਣੀ ਡਿਊਟੀ ਲਵਾਉਂਦੇ ਹਾਂ ਸਾਡਾ ਜੱਥਾ ਹਫ਼ਤੇ 'ਚ ਦੋ ਵਾਰ ਆਇਆ ਕਰੇਗਾ ਜ਼ਰੂਰ ਉੱਧਰ ਬੁੱਧਵਾਰ ਨੂੰ ਉੱਧਰ ਸ਼ਨੀਵਾਰ ਨੂੰ ਆ ਕੇ ਐਤਵਾਰ ਨੂੰ ਸਾਨੂੰ ਜਾਣਾ ਸਤਸੰਗ ਜੀ ਜੂਆ ਪੈਂਦਾ ਸਾਡੇ ਕੁਛ ਐਸੇ ਕਰਮ ਨੇ ਉਹ ਕਰਨੇ ਪੈਂਦੇ ਨੇ ਜਾ ਕੇ ਸਾਨੂੰ ਅਸੀਂ ਆਪਣੀ ਡਿਊਟੀ ਨਿਭਾਵਾਂਗੇ ਸੰਗਤਾਂ ਨੂੰ ਫਿਰ ਬੇਨਤੀ ਕਰਦੇ ਹਾਂ ਖਾਸ ਕਰਕੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਬਈ ਤੁਸੀਂ ਬਹੁਤ ਕੁਛ ਕਰ ਸਕਦੇ ਹੋ ਇੱਕ ਨੌਜਵਾਨ ਨੂੰ ਜਗਾਵੇ ਤੁਹਾਡਾ ਇੱਕ ਨੂੰ ਹੋਰ ਜਗਾਵੇ ਪੰਜ ਸੱਤ ਇੱਕ ਪਿੰਡ ਚੋਂ ਨੌਜਵਾਨ ਉੱਠਣਗੇ ਤਾਂ ਲਹਿਰ ਫਿਰ ਖੜੀ ਹੋ ਜਾਏਗੀ ਕਿਉਂਕਿ ਪਰਾਲਾ ਕਰਨਾ ਪਵੇਗਾ
जो उपराला करने वाले सी वो साडे सिंह जेल दे विच बंद ने, इसलिए उन्हां दी गैर हाजरी दे विच उन्हां दी सेवा नूं मुख रखदे होए सानूं इह उपराला करना पवेगा। निश्चय करनी पवेगी कि पिंड पिंड विच जाके किसी भी तरीके नाल संगत नूं जागरूक करो, बेनती करो, जे ज्यादा नहीं एक एक दिन हफ्ते जरूर आउण संगतां। सतसंग जी नूं कुछ धरने नूं कुछ समा लगेगा, जिस तरह परिवार कहिंदा सी वी समा तां लगेगा, धरना आपदी मंजिल वल वध भी रहा, पर दुख अज इस गल दा कि जिहड़े साडे सिंघ ने उहनां दी हालत बहुत माड़ी आ। सतसंग जी जे ही धरना दो चार महीनियां नूं सफल होया, छे महीने नूं वाधा होया, तां जिहड़े अज साडे सिंघां दी माड़ी हालत आ ਉਹਨੂੰ ਅਸੀਂ ਕਿਵੇਂ ਬਚਾਵਾਂਗੇ। ਇਸ ਲਈ ਸੰਗਤਾਂ ਨੂੰ ਬੇਨਤੀ ਵੀ ਹੁਣ ਤੋਂ ਅੱਜ ਤੋਂ ਹੀ ਨਿਰਣਾ ਕਰੋ, ਕਿਸੇ ਵੀ ਤਰੀਕੇ ਨਾਲ ਜਾਓ ਪਿੰਡਾਂ ਦੇ ਵਿੱਚ ਸੰਗਤਾਂ ਨੂੰ ਪ੍ਰੇਰੋ। ਜਿਸ ਤਰ੍ਹਾਂ ਵੀ ਹੋ ਰਿਹਾ, ਜਿਸ ਤਰ੍ਹਾਂ ਵੀ ਆਪਾਂ ਉਹਨਾਂ ਦੀ ਮਦਦ ਕਰ ਸਕਦੇ, ਕਿਸੇ ਦਾ ਆਪਾਂ ਕਿਰਾਇਆ ਨਹੀਂ ਲਾ ਸਕਦੇ, ਕਿਸੇ ਨੂੰ ਕੋਈ ਹੋਰ ਪ੍ਰੋਬਲਮ ਆ ਉਹਦੇ ਨਾਲ ਸਹਿਯੋਗ ਦੇ ਕੇ ਉਹਨਾਂ ਨਾਲ ਰਲਾ ਕੇ ਧਰਨੇ ਵਿੱਚ ਸ਼ਾਮਿਲ ਕਰੋ। ਇੱਕ ਬੇਨਤੀ ਮੈਂ ਹੋਰ ਕਰਦਾ ਪ੍ਰਬੰਧਕਾਂ ਨੂੰ, ਸਤਸੰਗ ਜੀ ਆਪ ਜੀ ਬਹੁਤ ਸਿਆਣੇ ਹੋ, ਬਹੁਤ ਸੂਝਵਾਨ ਹੋ, ਜੋ ਵੀ ਪ੍ਰੋਗਰਾਮ ਹੈ ਸੰਗਤਾਂ ਇੱਕ ਬੈਠ ਕੇ ਚੰਗੀ ਤਰ੍ਹਾਂ ਐਂ ਸੋਚ ਵਿਚਾਰ ਕੇ ਇੱਕ ਪ੍ਰੋਗਰਾਮ ਦੇ ਦਿਆ ਕਰੋ ਸਾਹਿਬ ਨੂੰ, ਜੋ ਸੰਗਤਾਂ ਦੇ ਸਨਮੁੱਖ ਹੋਵੇ, ਸੰਗਤਾਂ ਨੂੰ ਪਤਾ ਲੱਗੇ ਵੀ ਕਿਹੜੀਆਂ ਚੀਜ਼ਾਂ ਦੀ ਉੱਥੇ ਲੋੜ ਆ, ਸੰਗਤਾਂ ਉੱਤੇ ਪਹਿਰਾ ਦੇਣ ਔਰ ਆਪਣਾ ਫਰਜ਼ ਸਮਝਣ। ਇੱਕ ਸ਼ਾਮ ਨੂੰ ਜ਼ਰੂਰ ਕਿਸੇ ਵੀ ਤਰੀਕੇ ਨਾਲ ਬੈਠ ਕੇ ਜਿੰਨੀ ਵੀ ਸੰਗਤ ਇੱਥੇ ਹੁੰਦੀ ਆ ਉਹ ਆਪਣਾ ਪ੍ਰੋਗਰਾਮ ਜ਼ਰੂਰ ਨੌਜਵਾਨਾਂ ਨੂੰ ਦੇਵੋ, ਕਿਸੇ ਵੀ ਤਰੀਕੇ ਨਾਲ ਪ੍ਰੇਰ ਕੇ ਪਿਆਰ ਨਾਲ ਜਿਸ ਤਰ੍ਹਾਂ ਵੀ ਹੋ ਸਕਦੇ ਨੇ ਉਹਨਾਂ ਨੂੰ ਨੌਜਵਾਨਾਂ ਨੂੰ ਧਰਨੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰੋ। ਸਤਸੰਗ ਜੇ ਧਰਨਾ ਕਾਮਯਾਬ ਹੋਣਾ ਤਾਂ ਨੌਜਵਾਨ ਵੀਰਾਂ ਨਾਲ ਕਾਮਯਾਬ ਹੋਣਾ। ਨੌਜਵਾਨ ਜੋ ਵੀ ਹੁੰਦੇ ਨੇ ਇੱਕ ਰੀੜ ਦੀ ਹੱਡੀ ਹੁੰਦੇ ਨੇ, ਅਗਰ ਨਿਆ ਕਰ ਲੈਣ, ਇਹ ਤਹੀਆ ਕਰ ਲੈਣ ਵੀ ਅਸੀਂ ਸਾਡੇ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ 'ਚ ਲੈ ਕੇ ਆਉਣੇ, ਤਬਦੀਲ ਕਰਾਉਣੇ ਨੇ, ਤੈਅ ਕਰਵਾ ਸਕਦੇ ਨੇ, ਪਰ ਇਹਨਾਂ ਨੂੰ ਆਪਣਾ ਫਰਜ਼ ਸਮਝਣਾ ਪਊਗਾ। ਪਿੰਡਾਂ 'ਚ ਜਾ ਕੇ ਕਿਸੇ ਵੀ ਤਰੀਕੇ ਨਾਲ ਨੌਜਵਾਨਾਂ ਨੂੰ ਪ੍ਰੇਰਨਾ ਪਊ, ਧਰਨੇ 'ਚ ਲਿਆਉਣਾ ਪਊ। ਔਰ ਉਹਨਾਂ ਨੂੰ ਇੱਕ ਬੇਨਤੀ ਹੋਰ ਕਰਦਾ ਪ੍ਰਬੰਧਕਾਂ ਨੂੰ ਵੀ ਨੌਜਵਾਨਾਂ ਨੂੰ ਥੋੜ੍ਹਾ ਜਿਹਾ ਸਮਾਂ ਵੀ ਦਿਆ ਕਰੋ ਬੋਲਣ ਦਾ, ਕਿਉਂਕਿ ਨੌਜਵਾਨਾਂ 'ਚ ਜੋਸ਼ ਹੁੰਦਾ ਉਹਦੇ ਨਾਲ ਸਾਡੇ ਵਿੱਚ ਬੀਜ ਰਸ ਆਉਂਦਾ, ਬੀਜ ਰਸ ਸਾਨੂੰ ਆਉਣਾ ਜ਼ਰੂਰੀ ਆ। ਗੁਰੂ ਹਰਗੋਬਿੰਦ ਸਿੰਘ ਜੀ ਨੇ ਇਸੇ ਲਈ ਇੱਕ ਢਾਡੀ ਕਮਿਸ਼ਰੇ ਇਸ ਲਈ ਪੈਦਾ ਕੀਤੇ ਸੀ ਵੀ ਜਦੋਂ ਇਤਿਹਾਸ ਆਉਣਗੇ ਸਾਡੀ ਕੌਮ ਦੇ ਵਿੱਚ ਬੀਜ ਰਸ ਆਵੇਗਾ, ਉਹਨੂੰ ਆਪਣੀ ਅਣਖ ਦਾ ਪਤਾ ਲੱਗੇਗਾ, ਉਹ ਆਪਣੀ ਅੱਖ ਨੂੰ ਦੇਖੇਗਾ ਵੀ ਸਾਡੇ ਕੀ ਕਰਮ ਨੇ। ਬੀਜ ਰਸ ਵੀ ਨੌਜਵਾਨਾਂ 'ਚ ਆਉਣਾ ਜ਼ਰੂਰੀ ਆ, ਪਰ ਮਰਿਆਦਾ 'ਚ ਰਹਿਣਾ ਵੀ ਜ਼ਰੂਰੀ ਆ। ਦੇਵੇ 'ਚ ਵੀ ਰਹਿਣਾ, ਕਰਮ ਵੀ ਕਰਨੇ ਨੇ। ਸਤਸੰਗ ਜੀ ਮੈਂ ਹੁਣ ਜ਼ਿਆਦਾ ਸਮਾਂ ਨਾ ਲਵਾਂ, ਕਿਉਂਕਿ ਹੋਰ ਬਹੁਤ ਸਾਰੇ ਬੁਲਾਰੇ ਹੁੰਦੇ ਨੇ, ਹੋਰ ਬਹੁਤ ਸਾਰੇ ਵੀਰਾਂ ਨੇ ਵਿਚਾਰਾਂ ਕਰਨੀਆਂ ਹੁੰਦੀਆਂ ਨੇ। ਮੈਂ ਤਾਂ ਇੰਨੀ ਹੀ ਬੇਨਤੀ ਕਰ ਸਕਦਾ ਸਤਸੰਗ ਜੀ, ਭਗਵੰਤ ਮਾਨ ਨੂੰ ਇੱਕ ਗੱਲ ਮੈਂ ਫਿਰ ਕਹਿ ਦਿੰਦਾ, ਮੈਂ ਕਹਿਣੀ ਨਹੀਂ ਚਾਹੁੰਦਾ ਸੀ, ਕਿਉਂਕਿ ਜੋ ਬੰਦੇ ਦਾ ਕਿਸੇ ਦਾ ਮੁੱਖ ਹੀ ਨਾ ਚੰਗਾ ਹੋਵੇ, ਕੋਈ ਗੱਲੇ ਨਾ ਸੁਣਦਾ ਹੋਵੇ, ਤਾਂ ਕਹਿੰਦੇ ਨੇ ਉਹਨੂੰ ਬੁਲਾਉਣਾ ਛੱਡ ਦੇਵੋ, ਉਹ ਤਾਂ ਪਾਸਾ ਵੱਟ ਲਵੋ, ਪਰ ਮਾੜੀ ਕਿਸਮਤ ਅਸੀਂ ਕਰੀਏ ਕਿ ਸਾਡੀਆਂ ਵੋਟਾਂ ਨੇ ਮੁੱਖ ਮੰਤਰੀ ਬਣਿਆ ਸੀ, ਪਤਾ ਨਹੀਂ ਇਹਨੇ ਕਿਹੜੇ ਅੱਜ ਕੰਨਾਂ ਦੇ ਵਿੱਚ ਉਹਦੇ ਫੰਬੇ ਦੇ ਲੈਣੇ, ਜਿਉਂ ਜਾਂ ਤਾਂ ਸਾਡੀ ਆਵਾਜ਼ ਨਹੀਂ ਸੁਣਾਈ ਦਿੰਦੀ, ਜਾਂ ਇਹ ਸੰਗਤਾਂ ਤੁਰਦੀਆਂ ਫਿਰਦੀਆਂ ਪਈਆਂ ਬੈਠੀਆਂ ਨੂੰ ਦਿਖ ਨਹੀਂ ਰਹੀਆਂ। ਭਗਵੰਤ ਮਾਨ ਮੈਂ ਇੱਕ ਗੱਲ ਤੈਨੂੰ ਕਹਿੰਦਾ, ਜਿਹੜੇ ਕਰਮ ਤੂੰ ਕਰਨ ਲੱਗਿਆ ਇਹ ਪਹਿਲਾਂ ਵੀ ਬਹੁਤ ਕਰਕੇ ਗਏ ਨੇ, ਕਿਸੇ ਨੇ ਸੁੱਖ ਦਾ ਸਾਹ ਨਹੀਂ ਪਾਇਆ, ਸਾਡੇ ਨਾਲ ਬੇਇਨਸਾਫੀ ਹੋਈ ਆ, ਪਹਿਲਾਂ ਤਾਂ ਹੁੰਦੀ ਆਉਂਦੀ ਆ, ਦੇਸ਼ ਵੰਡਣ ਵੇਲੇ ਵੀ ਹੋਈ ਆ, 84 ਵੇਲੇ ਵੀ ਹੋਈ ਆ, ਅੱਜ ਵੀ ਹੋਈ ਆ। ਸਤਸੰਗ ਬੇਇਨਸਾਫੀ ਉਹਨਾਂ ਨਾਲ ਹੁੰਦੀ ਆ ਜਿਹੜੇ ਸੱਚ ਦੀ ਗੱਲ ਕਰਦੇ ਨੇ, ਗੁਰੂ ਦੀ ਗੱਲ ਕਰਦੇ ਨੇ,
ਜੇ ਕਿਤੇ ਜਾਹੀ ਲਹਿਰ ਚੱਲੀ ਹੁੰਦੀ ਤਾਂ ਮੈਂ ਕਹਿਣਾ ਅੱਜ ਪੰਜਾਬ ਦੇ ਵਿੱਚ ਖਾਲਸਾ ਖਾਲਸਾ ਦਿਖਣਾ ਸੀਗਾ। ਆ ਕੋਨੇ ਨੋਨੇ ਰੋਡੇ ਪੋਡੇ ਜਿਹੜੇ ਜਰਦਾ ਬੀੜੀ ਖਾਣ ਵਾਲੇ ਸਾਨੂੰ ਦਿਖਣਾ ਨਹੀਂ ਸੀਗਾ ਪੰਜਾਬ ਦੇ ਵਿੱਚ, ਜੇ ਅਮਰਤਪਾਲ ਦੀ ਉਹ ਲਹਿਰ ਚੱਲਦੀ ਰਹਿੰਦੀ ਹੁੰਦੀ। ਭਗਵੰਤ ਮਾਨ ਜੀ, ਜੇ ਤੁਸੀਂ ਭੋਰਾ ਪਰ ਵੀ ਆਪਣੇ ਆਪ ਨੂੰ ਪੰਜਾਬ ਦਾ ਅਣਖੀ ਮੰਨਦੇ ਹੋ, ਤੁਸੀਂ ਕਹਿੰਦੇ ਪੰਜਾਬ ਦਾ ਪੁੱਤ, ਪੰਜਾਬ ਦਾ ਪੁੱਤ ਕਹਿਣ ਨਾਲ ਨਹੀਂ ਬਣਿਆ ਜਾਣਾ, ਉਹਨੂੰ ਕਰਕੇ ਦਿਖਾਓ, ਆਪਣੇ ਦਿਲ ਦੀ ਹਮਦਰਦੀ ਦਿਖਾਓ। ਜਿਹੜੇ ਸਾਡੇ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਸਰਕਾਰ ਕੋਲ ਜਾ ਕੇ ਅਪੀਲ ਕਰੋ, ਪਰ ਅਪੀਲ ਕਰਕੇ ਰਾਸ਼ਟਰਪਤੀ ਕੋਲ, ਗ੍ਰਹਿ ਮੰਤਰਾਲੇ ਕੋਲ, ਉਹਨਾਂ ਨੂੰ ਪੰਜਾਬ ਦੇ ਵਿੱਚ ਤਬਦੀਲ ਕਰਾਵੋ। ਕਿਉਂਕਿ ਸਿੰਘਾਂ ਦੀ ਹਾਲਾਤ ਬਹੁਤ ਮਾੜੀ ਹੈ, ਇਹਨਾਂ ਦੇ ਮਾਤਾ ਪਿਤਾ ਦੇ ਹਾਲਾਤ ਬਹੁਤ ਮਾੜੇ ਨੇ, ਜਿਹੜੇ ਇੱਧਰ ਭੁੱਖ ਹੜਤਾਲ ਤੇ ਬੈਠੇ ਨੇ। ਭਗਵੰਤ ਮਾਨ ਜੀ, ਦੁਰਾ ਸੀਸ ਇੱਕ ਦੀ ਡੋਬ ਦਿੰਦੀ ਹੁੰਦੀ ਹੈ, ਇੱਕ ਬੰਦੇ ਦੀ ਵੀ ਦੁਰਾ ਸੀਸ ਲੱਗ ਜਾਵੇ ਤਾਂ ਡੋਬ ਦਿੰਦੀ ਆ। ਸਿਆਣੇ ਕਹਿੰਦੇ ਇੱਕ ਦੀ ਸੀਸ ਲੱਗ ਜਾਵੇ ਤਾਂ ਤਾਰ ਦਿੰਦੀ ਆ। ਤੇਰਾ ਕੋਈ ਚੰਗਾ ਕਰਮ ਸੀ ਮਾੜਾ, ਜਿਹੜਾ ਤੈਨੂੰ ਚੰਗੇ ਕਰਮਾਂ ਕਰਕੇ ਤੇਰਾ ਰਾਜ ਭਾਗ ਮਿਲਿਆ, ਤਪੋ ਰਾਜ ਰਾਜੋ ਨਰਕ, ਤੂੰ ਕਰਮ ਕਰਨ ਲੱਗਿਆ ਤੈਨੂੰ ਆਪ ਦੀ ਕੁਰਸੀ ਦੇ ਨਸ਼ੇ ਦੇ ਵਿੱਚ ਪਤਾ ਹੀ ਨਹੀਂ ਵੀ ਮੈਂ ਕੀ ਕਰਮ ਕਰਨੇ ਸੀ, ਕੀ ਕਰ ਰਿਹਾ। ਕਰਮ ਤਾਂ ਤੈਨੂੰ ਕਰਨੇ ਚਾਹੀਦੇ ਸੀ ਵੀ ਨਸ਼ਾ ਪੰਜਾਬ ਦੇ ਵਿੱਚ ਬੰਦ ਹੋ ਜਾਂਦਾ, ਪਰ ਤੇਰੀ ਸਰਕਾਰ ਦੇ ਵਿੱਚ ਚਿੱਟਾ ਵੀ ਉਸੇ ਤਰ੍ਹਾਂ ਵਿਕ ਰਿਹਾ, ਔਰ ਸ਼ਰਾਬ ਤਾਂ ਇੰਨੀ ਪੰਜਾਬ 'ਚ ਲਿਆਤੀ ਜਿਹਦਾ ਅੰਤ ਕੋਈ ਨਹੀਂ। ਸਾਧ ਸੰਗ ਜੀ, ਮੇਰੇ ਪਿੰਡ ਦੇ 2 ਕਿਲੋਮੀਟਰ ਦੇ ਵਿੱਚ ਵਿੱਚ ਮੇਰੇ ਪਿੰਡ ਦੇ ਆਲੇ ਦੁਆਲੇ 5 ਠੇਕੇ ਨੇ, 5 ਠੇਕੇ। ਜੇ ਕੋਈ ਕਹਾਂ ਤਾਂ ਫੋਟੋ ਖਿੱਚ ਕੇ ਲਿਆ ਦੂੰ, ਜੇ ਕੋਈ ਕਹਾਂ ਤਾਂ ਕੱਲੇ ਕੱਲੇ ਠੇਕੇ ਨੇ ਮੈਂ ਮੂੰਹ ਵੀ ਪਾ ਦੂੰਗਾ, 5 ਠੇਕੇ ਮੇਰੇ ਪਿੰਡ ਦੇ ਆਲੇ ਦੁਆਲੇ ਨੇ। ਭਗਵੰਤ ਮਾਨ ਜੀ, ਤੁਸੀਂ ਸਾਨੂੰ ਕੀ ਦੇਣਾ ਚਾਹੁੰਦੇ ਹੋ, ਕੀ ਸਾਨੂੰ ਤੁਸੀਂ ਦੇਣਾ ਚਾਹੁੰਦੇ ਹੋ? ਕੀ ਸ਼ਰਾਬ ਦੇ ਕੇ ਸਾਨੂੰ ਮਾਰੇਂਗੇ ਹੋ, ਨਸ਼ਿਆਂ ਨਾਲ ਮਾਰੇਂਗੇ ਹੋ? ਤੁਸੀਂ ਆਪ ਤਾਂ ਗੁਰੂ ਵਾਲੇ ਬਣਨਾ ਨਹੀਂ, ਲੋਕਾਂ ਨੂੰ ਬਣ ਨਹੀਂ ਦਿੰਦੇ, ਤੁਸੀਂ ਸੰਗਤ ਨੂੰ ਗੁਰੂ ਵਾਲੇ ਨਹੀਂ ਬਣ ਦਿੰਦੇ, ਤੁਹਾਡੀ ਬਹੁਤ ਬੜੀ ਖੋਟ ਆ ਇਹ। ਸਮਾਂ ਹੁਣ ਤੇ ਪਰਮਾਤਮਾ ਨੇ ਹਰ ਇੱਕ ਦਾ ਹਿਸਾਬ ਕਰਨਾ, ਕੋਈ ਐਸਾ ਨਹੀਂ ਜਿਹਦੇ ਨਾਲ ਨਾ ਲੇਖਾ ਜੋਖਾ ਹੋਵੇ। ਇੱਕ ਮਾਂ ਦਾ ਜੇ ਕਿਤੇ ਤੂੰ ਦਰਦ ਜੇ ਕਿਤੇ ਸਮਝਦਾ ਹੋਵੇ ਵੀ ਹਾਂ ਮਾਂ ਦੇ ਦਰਦ ਕਿਵੇਂ ਹੁੰਦੇ ਨੇ, ਭਗਵੰਤ ਮਾਨ ਜੀ ਤੇਰੀ ਮਾਤਾ ਵੀ ਆ, ਕਿਸੇ ਦਿਨ ਤੇਰੇ ਤੇ ਐਸਾ ਸਮਾਂ ਆ ਗਿਆ ਤੈਨੂੰ ਜੇਲ੍ਹ ਪੈਣਾ ਜਾਣਾ ਪੈ ਗਿਆ, ਤੇਰੀ ਮਾਂ ਮੈਂ ਧਾਹਾਂ ਮਾਰਦਾ ਰੋਂਦੇ ਦਿਖਾ ਦੂੰ, ਤੇਰੀ ਮਾਂ ਧਾਹਾਂ ਮਾਰ ਕੇ ਰੋਂਦੀ ਦਿਖਾ ਦੂੰ, ਕਿਸੇ ਦਿਨ ਤੈਨੂੰ ਜੇਲ੍ਹ ਜਾਣਾ ਪੈ ਗਿਆ। ਜਾ ਸਕਦਾ ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ ਕਦੋਂ ਸਮਾਂ ਬਦਲ ਜਾਣਾ, ਤਪੋ ਰਾਜ ਰਾਜੋ ਨਰਕ। ਜੇ ਪਰਮਾਤਮਾ ਰਾਜ ਦੇ ਸਕਦਾ ਤਾਂ ਖੋ ਵੀ ਸਕਦਾ, ਕਿਉਂਕਿ ਬਹੁਤ ਚੰਗੇ ਮਾੜੇ ਕਰਮ ਰਾਜ ਦੇ ਵਿੱਚ ਹੋ ਜਾਂਦੇ ਨੇ। ਕਿਹੜੇ ਕਰਮ ਨਹੀਂ ਅਸੀਂ ਕਰ ਰਹੇ ਜਿਹੜੇ ਸੰਗਤਾਂ ਨੂੰ ਹੁਣ ਪਤਾ ਨਹੀਂ ਲੱਗਦਾ, ਕਿਹੜੇ ਅਸੀਂ ਵਾਅਦੇ ਪੂਰੇ ਕਰ ਰਹੇ ਹਾਂ? ਮੈਂ ਉਹ ਗੱਲ ਤੇ ਨਾ ਜਾਵਾਂ, ਮੇਰਾ ਵਿਸ਼ਾ ਨਹੀਂ ਹੈਗਾ, ਵਿਸ਼ਾ ਤਾਂ ਮੇਰਾ ਬੰਦੀ ਸਿੰਘਾਂ ਦੇ ਉੱਥੇ ਤੱਕੇ ਸੀਮਤ ਰਹੀਏ। ਸਾਧ ਸੰਗਤ ਜੀ, ਭਗਵੰਤ ਮਾਨ ਜੀ ਹੱਥ ਬੰਨ ਕੇ ਬੇਨਤੀ ਆ, ਜੇ ਕਿਤੇ ਸਾਡੀ ਆਵਾਜ਼ ਸੁਣਦੇ ਹੋਵੋ ਅੱਜ ਕੱਲ ਕਦੇ ਫੇਰ, ਤਾਂ ਨਿਮਰਤਾ ਸਹਿਤ ਬੇਨਤੀ ਕਰਦੇ ਆਪ ਜੀ ਨੂੰ ਹੱਥ ਬੰਨ ਕੇ ਵੀ ਸਾਡੇ ਸਿੰਘਾਂ ਨੂੰ ਡਿਬਰੂਗੜ੍ਹ ਜੇਲ੍ਹ ਚੋਂ ਪੰਜਾਬ ਚ ਤਬਦੀਲ ਕਰ ਦੋ, ਅਸੀਂ ਤੁਹਾਡੇ ਤੋਂ ਕੁਛ ਨਹੀਂ ਮੰਗਦੇ। ਜਿਸ ਤਰ੍ਹਾਂ ਕੇਸ ਚੱਲਦਾ ਰਹੇਗਾ, ਜੋ ਵੀ ਕੋਰਟ ਤੇ ਫੈਸਲਾ ਹੋ ਗਿਆ ਅਸੀਂ ਉੱਥੇ ਮਨਜ਼ੂਰ ਕਰ ਲਾਂਗੇ, ਸਾਨੂੰ ਮਨਜ਼ੂਰ ਹੋਵੇਗਾ, ਪਰ ਇਹ ਬੇਨਤੀ ਸਾਡੀ ਨੂੰ ਜ਼ਰੂਰ ਮਨਜ਼ੂਰ ਕਰੋ। ਅਗਰ ਕੱਲ ਨੂੰ ਕੋਈ ਐਸੀ ਵੈਸੀ ਗੱਲ ਸਾਡੇ ਨਾਲ ਭਾਣਾ ਵਰਤ ਜਾਂਦਾ ਕੋਈ ਸਾਡੇ ਸਿੰਘ ਨਾਲ ਜਾਂ ਸਾਡੇ ਇੱਥੇ ਪਰਿਵਾਰ ਨਾਲ, ਤੂੰ ਦੁਨੀਆਂ ਨੂੰ ਕੀ ਜਵਾਬ ਦੇਵੇਂਗਾ? ਇਹ ਜਿਹੜੀ ਗੱਲ ਆ ਬਾਹਰਲੇ ਮੁਲਕਾਂ ਤੱਕ ਜਾ ਰਹੀ ਆ, ਤੁਹਾਨੂੰ ਲੋਕਾਂ ਨੇ ਪਿੰਡਾਂ ਚ ਨਹੀਂ ਬਣ ਦੇਣਾ, ਪੁੱਛਣਗੇ ਤੁਹਾਨੂੰ ਲੋਕ, ਤੈਂ ਲੋਕਾਂ ਨੂੰ ਜਾਗਰੂਕ ਕੀਤਾ ਸੀ ਕਹਿ ਕਹਿ ਕੇ ਗੱਲਾਂ ਵਿੱਚ, ਪੁੱਛੋ ਇਹਨਾਂ ਨੂੰ, ਲੋਕ ਤੁਹਾਨੂੰ ਪੁੱਛਣਗੇ, ਤੁਹਾਨੂੰ ਜਵਾਬ ਦੇਣਾ ਔਖਾ ਹੋ ਜਾਣਾ। ਇਸ ਲਈ ਬੇਨਤੀ ਆ ਵੀ ਜੀ ਮਾਂ ਦੇ, ਤੂੰ ਆਪਣੀ ਮਾਂ ਨੂੰ ਮਾਂ ਸਮਝਦਾ ਉਹਦੇ ਸਿਰ ਤੇ ਹੱਥ ਰੱਖੇ, ਤੈਂ ਸੌ ਖਾਧੀ ਸੀ ਤਾਂ ਇਹ ਮਾਵਾਂ ਦਾ ਵੀ ਅੱਜ ਦੁੱਖ ਸਮਝ। ਇਹਨਾਂ ਮਾਵਾਂ ਦੇ ਬੱਚਿਆਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਤਬਦੀਲ ਕਰਦੇ, ਸਾਡਾ ਤੇਰਨਾ ਕੋਈ ਰੋਸਾ ਨਹੀਂ, ਸਾਡਾ ਤੇਰਨਾ ਕੋਈ ਰੋਸਾ ਨਹੀਂ। ਜਿਵੇਂ ਸਰਕਾਰ ਚੱਲਦੀ ਹੈ ਚਲਾ, ਜਿਹੜਾ ਸਾਡੇ ਸਿੰਘਾਂ ਤੇ ਦੋਸ਼ ਹੋਵੇਗਾ ਉਹ ਅਸੀਂ ਸੁਗਤਾ ਭੁਗਤ ਲਵਾਂਗੇ। ਸਤਸੰਗ ਜੀ, ਹੁਣ ਮੈਂ ਨਾ ਜ਼ਿਆਦਾ ਸਮਾਂ ਲਾਵਾਂ, ਬਹੁਤ ਸਮਾਂ ਖਾ ਗਿਆ ਸੰਗਤਾਂ ਦਾ, ਕਈ ਵਾਰੀ ਚੰਗੇ ਮਾੜੇ ਬਚਨ ਬੋਲੇ ਜਾਂਦੇ।
ਇੱਕ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਨਾ ਤਾਂ ਮੈਂ ਕੋਈ ਬੁਲਾਰਾ, ਨਾ ਮੈਂ ਕੋਈ ਸੰਤਕ, ਨਾ ਕੋਈ ਹੋਰ, ਮੈਨੂੰ ਕੋਈ ਬਾਣੀ ਵੀ ਜ਼ਿਆਦਾ ਨਹੀਂ ਬਾਣੀ ਸਤਸੰਗ ਜੀ ਸਤਿਗੁਰਾਂ ਦੀ ਕਿਰਪਾ ਨਾਲ। ਪੜ੍ਹਾਈ ਬਹੁਤ ਘੱਟ ਪੜ੍ਹਨ ਨੂੰ ਮਿਲੀ ਆ ਕਿਉਂਕਿ ਕੰਮ ਹੀ ਇੰਨਾ ਕਰਨਾ ਪੈਂਦਾ। ਸੱਜ ਵੀ ਤੁਸੀਂ ਮੇਰੇ ਦੇਖੋਗੇ ਨੌ ਗਲੇ ਹੋਏ ਨੇ, ਜਿਹੜਾ ਮਰਜ਼ੀ ਦੇਖ ਲਿਓ, ਦੇਖ ਲਓ ਨੌ ਗਲੇ ਹੋਏ ਨੇ ਸਾਰੇ ਹੱਥਾਂ ਦੇ। ਪਰ ਸਤਿਗੁਰਾਂ ਨੇ ਇੰਨੀ ਕਿਰਪਾ ਕੀਤੀ, ਪੰਜਾਂ ਬਾਣੀਆਂ ਦੇ ਨਿਤਨੇਮ ਕਰ ਸਕਦੇ ਹਾਂ, ਸਤਿਗੁਰਾਂ ਅੱਗੇ ਅਰਦਾਸ ਕਰ ਸਕਦੇ ਹਾਂ, ਹੁਕਮਨਾਮਾ ਸਾਹਿਬ ਲੈ ਸਕਦੇ ਹਾਂ, ਸੁਖਮਨੀ ਸਾਹਿਬ ਦਾ ਪਾਠ ਕਰ ਸਕਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਕੁ ਲੋੜ ਆ ਉੰਨੀ ਕੁ ਬਾਣੀ ਪੜ੍ਹ ਕੇ ਆਪਦੇ ਮਨ ਨੂੰ ਸਬਰ ਦੇ ਸਕਦੇ ਹਾਂ। ਇਹ ਸਤਿਗੁਰਾਂ ਦੀ ਕਿਰਪਾ ਉਹਨਾਂ ਨੇ ਬਖਸ਼ਿਸ਼ ਕੀਤੀ ਆ, ਉਹਨੂੰ ਮੈਂ ਬਹੁਤ ਵੱਡਾ ਭਾਗ ਮੰਨਦਾ ਆਪਣੇ ਆਪ ਨੂੰ। ਕਿਉਂਕਿ ਕਿਸੇ ਘੱਟ ਪੜ੍ਹੇ ਨੂੰ ਕੋਈ ਬਾਣੀ ਆ ਜਾਏ ਪੜ੍ਹਨੀ ਆਉਣੀ, ਬਾਣੀ ਤੇ ਵਿਚਾਰ ਜਾਂ ਕਿਸੇ ਤਰੀਕੇ ਨਾਲ ਉਹਦੇ ਅਮਲ ਕਰ ਲੈਣਾ, ਬਹੁਤ ਵੱਡੇ ਭਾਗ ਹੁੰਦੇ ਨੇ। ਸੰਗਤਾਂ ਦੇ ਵਿੱਚ ਖੜ ਕੇ ਕੋਈ ਵਿਚਾਰ ਕਰ ਲੈਣਾ, ਕਿਸੇ ਦੀ ਸੁਣ ਲੈਣੀ, ਇਹ ਵੀ ਬਹੁਤ ਵੱਡੇ ਭਾਗ ਹੁੰਦੇ ਨੇ। ਮੈਂ ਸਮਝਦਾ ਕਿ ਮੇਰੇ ਚੰਗੇ ਕੰਮ ਸੀ, ਚੰਗੇ ਭਾਗ ਸੀ ਇਹ ਜਿਹੜੇ ਮੈਨੂੰ ਸੰਗਤਾਂ ਦੇ ਦਰਸ ਹੋਏ। ਸਤਸੰਗ ਜੀ ਇੰਨੀਆਂ ਬੇਨਤੀਆਂ ਕਰਦਾ, ਸੰਗਤਾਂ ਤੋਂ ਖਿਮਾ ਚਾਹੁੰਦਾ, ਕੋਈ ਲਫ਼ਜ਼ ਮਾੜਾ ਬੋਲਿਆ ਜਾਵੇ ਸੰਗਤ ਬਖਸ਼ਣ ਯੋਗਾ, ਇੰਨੀ ਬੇਨਤੀ ਨੂੰ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਜੀ ਵੱਡੇ ਵੀਰ ਗੋਗੀ ਪੰਚ ਜੀ ਇਹਨਾਂ ਦਾ। ਇਹਨਾਂ ਨੇ ਬਹੁਤ ਹੀ ਵਧੀਆ ਸ਼ਬਦਾਂ ਦੇ ਵਿੱਚ ਸਰਕਾਰ ਦੇ ਕਰ ਰਹੇ ਕੰਮਾਂ ਨੂੰ, ਜਿਹੜੀ ਸਰਕਾਰ ਦਾ ਫਰਜ਼ ਹੁੰਦਾ ਹੈ, ਕਿਉਂਕਿ ਸਰਕਾਰ ਅਸੀਂ ਇੱਕ ਪਰਿਵਾਰ ਦੇ ਮੁਖੀ ਦੀ ਤਰ੍ਹਾਂ ਹੁੰਦੀ ਹੈ, ਅਤੇ ਪਰਿਵਾਰ ਦੇ ਮੁਖੀ ਦਾ ਕੰਮ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਹਰ ਇੱਕ ਜੀਅ ਹੈ ਜਿਹੜਾ, ਉਸਦੀ ਲੋੜ ਪੂਰੀ ਕੀਤੀ ਜਾਵੇ, ਅਤੇ ਜੇਕਰ ਉਸਨੂੰ ਕੋਈ ਤਕਲੀਫ ਹੈ ਤਾਂ ਉਸ ਦੇ ਲਈ ਉਹ ਜ਼ਿੰਮੇਵਾਰ ਹੁੰਦਾ ਹੈ। ਕਿਉਂਕਿ ਉਲਾਮਾ ਹੁੰਦਾ ਜਿਹੜਾ, ਉਹ ਵੀ ਪਰਿਵਾਰ ਦੇ ਮੁਖੀ ਨੂੰ ਆਉਂਦਾ ਹੈ, ਅਤੇ ਜੇ ਕੋਈ ਸ਼ਾਬਾਸ਼ ਦਿੰਦਾ ਹੈ ਤਾਂ ਉਹ ਵੀ ਪਰਿਵਾਰ ਦੇ ਮੁਖੀ ਨੂੰ ਹੀ ਹੁੰਦੀ ਹੈ। ਬਾਕੀ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਸਰਕਾਰ ਬਾਰੇ। ਦੇਖੋ ਸਟੇਜ ਦੀ ਮਰਿਆਦਾ ਬਾਰੇ ਮੈਂ ਹੀ ਬੋਲਿਆ, ਅਤੇ ਮੈਨੂੰ ਟੋਕ ਦਿਓ ਜੇ ਕਿਤੇ ਮੈਂ ਹੀ ਬਾਹਰ ਹੋ ਗਿਆ ਤਾਂ। ਸਰਦਾਰ ਕਪੂਰ ਸਿੰਘ ਜੀ ਨੂੰ ਤੁਸੀਂ ਪੜ੍ਹਿਓ, ਉਹਨਾਂ ਨੇ ਲਗਭਗ ਮੇਰੇ ਹਿਸਾਬ ਦੇ ਵਿੱਚ ਉਹਨਾਂ ਦੀਆਂ ਤਿੰਨ ਚਾਰ ਕਿਤਾਬਾਂ ਹੀ ਹੈ ਜਿਹੜੀਆਂ ਮਿਲਦੀਆਂ, ਚਾਰ ਜਾਂ ਪੰਜ ਹੋਣਗੀਆਂ ਬਾਹਲਾ ਕੀਤਾ। ਸਰਦਾਰ ਕਪੂਰ ਸਿੰਘ ਜੀ ਉਹ ਲੀਡਰ ਸਨ ਜਿਹੜੇ ਕਿ ਵੱਡੇ ਤੋਂ ਵੱਡੇ ਪੰਜਾਬ ਦੇ ਲੀਡਰ ਨੂੰ ਉਹਨਾਂ ਦੇ ਮੂੰਹ 'ਤੇ ਗੱਲ ਕਹਿਣ ਦਾ ਦਮ ਰੱਖਦੇ ਸਨ। ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਹੈ ਨਾ, ਉਹ ਚਾਹੇ ਅੱਜ ਹੈ ਚਾਹੇ ਆਉਣ ਵਾਲੇ ਭਵਿੱਖ ਵਿੱਚ, ਕੱਲ੍ਹ ਹੈ, ਉਸਦੀ ਜਿਹੜੀ ਪਾਵਰ ਹੈ ਜਿਹਨੂੰ ਆਪਾਂ ਪਹੁੰਚ ਕਹਿ ਦਿੰਦੇ ਹਾਂ ਪਿੰਡਾਂ 'ਚ, ਉਹ ਕਿਸੇ ਸ਼ਹਿਰ ਦੇ ਇੱਕ ਮੇਅਰ ਜਿੰਨੀ, ਜੇ ਆਪਾਂ ਪੇਂਡੂ ਭਾਸ਼ਾ ਸਮਝੀਏ ਤਾਂ ਪਿੰਡਾਂ ਦੇ ਸਰਪੰਚ ਜਿੰਨੀ ਹੈ, ਬਸ ਪਿੰਡ ਦੇ ਸਰਪੰਚ ਦੀ ਜਿੰਨੀ ਕੁ ਚੱਲਦੀ ਹੁੰਦੀ ਹੈ ਪਿੰਡ 'ਚ, ਉੰਨੀ ਕੁ ਮੁੱਖ ਮੰਤਰੀ ਦੀ, ਕਿਸੇ ਵੀ ਮੁੱਖ ਮੰਤਰੀ ਦੀ, ਕਿਸੇ ਵੀ ਸਰਕਾਰ ਦਾ ਪੰਜਾਬ ਦਾ, ਉਹਦੀ ਚੱਲਦੀ ਹੁੰਦੀ ਹੈ। ਕਿੰਨਾ ਚਿਰ ਚੱਲੂਗੀ? ਜਿੰਨਾ ਚਿਰ ਪੰਜਾਬ ਦਿੱਲੀ ਤੋਂ ਚੱਲੂਗਾ, ਕਿਉਂਕਿ ਇਹਦਾ ਰਾਜ ਕਿਸੇ ਸਮੇਂ ਲਾਹੌਰ ਤੋਂ ਚੱਲਦਾ ਰਿਹਾ। ਮੈਂ ਤੁਹਾਨੂੰ ਉਹਦੀ ਇੱਕ ਘਟਨਾ ਸੁਣਾਉਣਾ ਹੈ। ਲਾਹੌਰ ਦੇ ਅਜਾਇਬ ਘਰ ਵਿੱਚ ਅੱਜ ਵੀ ਇੱਕ ਤੋਪ ਪਈ ਹੈ, ਤੋਪ ਕਹਿੰਦੇ ਆ। ਉਹ ਤੋਪ 1757 ਦੇ ਵਿੱਚ ਅਹਿਮਦ ਸ਼ਾਹ ਦੁਰਾਨੀ ਨੇ ਬਣਵਾਈ ਸੀ, ਆਪਣਾ ਪੰਜਾਬ ਜਿੱਥੇ ਸਥਿਤ ਹੈ ਇਹ ਏਸ਼ੀਆ ਕਹਿੰਦੇ ਇਹਨੂੰ, ਏਸ਼ੀਆ ਮਹਾਂਦੀਪ। ਇਸ ਏਸ਼ੀਆ ਮਹਾਂਦੀਪ ਦੀ ਸਭ ਤੋਂ ਵੱਡੀ ਤੋਪ ਉਹਨਾਂ ਸਮਿਆਂ ਦੇ ਵਿੱਚ ਉਹ ਤੋਪ ਬਣਾਈ ਸੀ, ਉਹਨੂੰ ਜਮਜਮਾ ਤੋਪ ਕਹਿੰਦੇ ਸੀਗੇ। ਉਹ ਤੋਪ ਨਾਲ ਉਹਨੇ ਬਹੁਤ ਜੰਗ ਜਿੱਤੇ, ਬਹੁਤ ਲੋਕਾਂ 'ਤੇ ਜ਼ੁਲਮ ਕੀਤਾ, ਅਖੀਰ ਨੂੰ ਹੁੰਦੀ ਹਵਾਉਂਦੀ ਉਹਦਾ ਵਾਹ ਜਦੋਂ ਸਿੱਖਾਂ ਨਾਲ ਪਿਆ ਨਾ, ਤਾਂ ਜਦੋਂ ਉਹ ਵਾਪਸ ਭੱਜ ਰਿਹਾ ਸੀ ਤਾਂ ਉਸਦੀ ਤੋਪ
ਭੰਗੀ ਮਿਸਲ ਦੇ ਮੁਖੀ ਸਰਦਾਰ ਹਰੀ ਸਿੰਘ ਨੇ ਉਹ ਖੋਹ ਲਈ ਸੀ, ਉਹਦੀ ਅਗਵਾਈ ਵਿੱਚ ਸਿੰਘਾਂ ਨੇ ਖੋਹ ਲਈ ਸੀ। ਤਾਂ ਉਸ ਤੋਪ ਨੂੰ ਉਸ ਤੋਂ ਬਾਅਦ ਭੰਗੀਆਂ ਵਾਲੀ ਤੋਪ ਕਹਿਣ ਲੱਗ ਗਈ ਸੀ। ਤੁਸੀਂ ਸੰਤ ਜਰਨੈਲ ਸਿੰਘ ਦੀ ਫੋਟੋ ਵੀ ਕਿਤੇ ਨਾ ਕਿਤੇ ਦੇਖੀ ਹੋਊਗੀ ਕਿ ਉਹ ਇੱਕ ਤੋਪ ਨਾਲ ਖੜੇ ਹੁੰਦੇ ਆ, ਉਹਦੇ ਹਾਰ ਪਾਏ ਹੁੰਦੇ ਆ, ਉਹ ਭੰਗੀਆਂ ਵਾਲੀ ਤੋਪ ਸੀ, ਉਹ ਅੱਜ ਵੀ ਹੈ। ਸਰਦਾਰ ਹਰੀ ਸਿੰਘ ਤੋਂ ਬਾਅਦ ਉਹ ਹੁੰਦੀ ਹੋਈ ਸਰਦਾਰ ਚੜ੍ਹਤ ਸਿੰਘ, ਸ਼ੁਕਰ ਚੱਕੀਆ, ਜੱਸਾ ਸਿੰਘ, ਇਸ ਤਰ੍ਹਾਂ ਉਹ ਹੁੰਦੀ ਹੁੰਦੀ ਸਰਦਾਰ ਬਘੇਲ ਸਿੰਘ, ਉਹ ਹੁੰਦੀ ਹਵਾਉਂਦੀ ਸਿੱਖ ਰਾਜ ਦਾ ਹਿੱਸਾ ਬਣੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹ ਸ਼ਾਮਿਲ ਹੋ ਗਈ। ਉਹ ਅੱਜ ਵੀ ਲਾਹੌਰ ਦੇ ਵਿੱਚ ਅਜਾਇਬ ਘਰ ਵਿੱਚ ਪਈ ਹੈ। ਤੇ ਸਾਡੇ ਲਈ ਇੱਕ ਮਾਣ ਵਾਲੀ ਗੱਲ ਹੈ ਕਿ ਏਸ਼ੀਆ ਦੀ ਸਭ ਤੋਂ ਵੱਡੀ ਤੋਪ ਦੇ ਮਾਲਕ ਅਸੀਂ ਸਿੱਖ ਹਾਂ, ਅਸੀਂ ਦਾਅਵੇਦਾਰ ਹਾਂ ਉਹਦੇ। ਪਰ ਸਾਨੂੰ ਉਹ ਇਤਿਹਾਸ ਨਾ ਤਾਂ ਕਿਸੇ ਸਕੂਲਾਂ ਵਿੱਚ ਪੜ੍ਹਾਇਆ ਜਾਂਦਾ ਹੈ, ਕਿਉਂਕਿ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਉਹਨਾਂ ਸਮਿਆਂ ਦੇ ਵਿੱਚ ਅਖੀਰ ਸੀ ਇਤਿਹਾਸਾਂ ਦਾ, ਉਸ ਤੋਂ ਬਾਅਦ ਜਮਾਂ ਹੀ ਬੰਦ ਹੋ ਗਿਆ, ਸਾਡੇ ਤੱਕ ਮਾੜਾ ਮੋਟਾ ਸੀਗਾ, ਉਸ ਤੋਂ ਬਾਅਦ ਆਉਂਦਾ ਆਉਂਦਾ ਹੁਣ ਜਮਾਂ ਹੀ ਖਤਮ ਹੋ ਗਿਆ, ਹੁਣ ਕੋਈ ਇਤਿਹਾਸ ਨਹੀਂ ਪੜ੍ਹਾਇਆ ਜਾਂਦਾ। ਸਿੱਖ ਇਤਿਹਾਸ ਤੇ ਪੰਜਾਬ ਦਾ ਇਤਿਹਾਸ, ਜਿਹੜਾ ਪੰਜਾਬ ਦਾ ਭੂਗੋਲਿਕ ਇਤਿਹਾਸ ਹੈ ਤੇ ਰਾਜਨੀਤਿਕ ਇਤਿਹਾਸ ਹੈ, ਉਹ ਖਾਸ ਕਰ ਨਹੀਂ ਪੜ੍ਹਾਇਆ ਜਾਂਦਾ, ਇਹ ਸਾਡੀ ਤ੍ਰਾਸਦੀ ਹੈ। ਇਸੇ ਕਰਕੇ ਮੈਂ ਕੱਲ੍ਹ ਵੀ ਕਿਹਾ ਸੀ ਨੌਜਵਾਨ ਭਰਾਵਾਂ ਨੂੰ, ਭੈਣਾਂ ਨੂੰ ਕਿ ਜਿਹੜੀ ਵਿਸ਼ਵ ਵਿਦਿਆਲਿਆਂ ਦੇ ਵਿੱਚ ਪੜ੍ਹਦੇ ਹੈ ਉੱਥੇ ਲਾਇਬ੍ਰੇਰੀਆਂ ਹੁੰਦੀਆਂ ਨੇ, ਤਾਂ ਉੱਥੇ ਬਹੁਤ ਆਪਣੀਆਂ ਇਤਿਹਾਸਕ ਕਿਤਾਬਾਂ ਵੀ ਨੇ, ਜਿਵੇਂ ਆਪਣੀ ਪੰਜਾਬੀ ਯੂਨੀਵਰਸਿਟੀ ਹੈ ਪਟਿਆਲਾ, ਉੱਥੋਂ ਦੇ ਪੜ੍ਹੇ ਬਹੁਤ ਬੰਦੇ ਹੋਣਗੇ, ਅੱਜ ਬੈਠੇ ਵੀ ਹੋਣਗੇ ਇੱਥੇ, ਪਰ ਕੋਈ ਇਹ ਨਹੀਂ ਦੱਸ ਸਕਦਾ ਕਿ ਜਿਹੜਾ ਮਹਾਨ ਕੋਸ਼ ਹੈ ਉਹ ਉਹਨਾਂ ਨੇ ਉੱਥੇ ਜਗ੍ਹਾ 'ਤੇ ਜਾ ਕੇ ਪੜ੍ਹਿਆ ਹੋਵੇ ਆਪਦੇ ਵਿਸ਼ਵ ਵਿਦਿਆਲੇ ਵਿੱਚ। ਵਿਸ਼ਵ ਵਿਦਿਆਲੇ ਤੋਂ ਭਾਵ ਮੇਰਾ ਯੂਨੀਵਰਸਿਟੀ ਜਿਹੜੀ ਪਟਿਆਲਾ ਯੂਨੀਵਰਸਿਟੀ ਹੈ, ਅਸੀਂ ਉੱਥੇ ਜਾਂਦੇ ਹਾਂ, ਸਕੂਲੀ ਪੜ੍ਹਾਈ ਪੜ੍ਹੀ ਹੈ। ਸਕੂਲੀ ਪੜ੍ਹਾਈ ਕਿਉਂ ਪੜ੍ਹਦੇ ਹਾਂ? ਇਕੱਲੀ ਨੌਕਰੀ ਲੈਣ ਵਾਸਤੇ, ਉਹ ਅਸੀਂ ਪੜ੍ਹੀ, ਪਰ ਜਿਹੜਾ ਸਾਡਾ ਉੱਥੇ ਸਰਮਾਇਆ ਪਿਆ ਉਹ ਨਹੀਂ ਅਸੀਂ ਉੱਥੇ ਵਾਚਿਆ ਨਾ ਪੜ੍ਹਿਆ। ਇਸ ਕਰਕੇ ਲੋੜ ਹੈ ਜਿੱਥੋਂ ਤੱਕ ਹੋ ਸਕੇ ਇਤਿਹਾਸਕ ਕਿਤਾਬਾਂ ਤੁਸੀਂ ਖਰੀਦਿਆ ਕਰੋ। ਹੋਰ ਵੀ ਖਰਚੇ ਕਰਦੇ ਹੀ ਆਪਾਂ, ਮੋਬਾਈਲਾਂ ਦੇ ਰੀਚਾਰਜ ਹੋ ਗਏ, ਜਿੰਨੇ ਜਿੰਨੇ ਦੇ ਮੋਬਾਈਲਾਂ ਦੇ ਰੀਚਾਰਜ ਮਹੀਨੇ ਦੇ ਹੁੰਦੇ ਆ, ਉਹਦੇ ਵਿੱਚ ਆਰਾਮ ਨਾਲ ਇੱਕ ਕਿਤਾਬ ਤਾਂ ਮੇਰੇ ਹਿਸਾਬ 'ਚ ਆ ਹੀ ਸਕਦੀ ਹੈ, ਚੰਗੀ ਕਿਤਾਬ ਆ ਸਕਦੀ ਹੈ ਇੱਕ। ਕਿਤਾਬਾਂ ਦੀ ਗੱਲ ਕਰਦੇ ਹਾਂ ਤਾਂ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਿਤਾਬ ਦੱਸਦਾ ਤੇ ਬਹੁਤ ਸਸਤੀ ਦੱਸਦਾ ਤੇ ਬਹੁਤ ਬਾ ਕਮਾਲ ਕਿਤਾਬ ਹੈ, ਜਦੋਂ ਤੁਸੀਂ ਪੜ੍ਹਨ ਲੱਗ ਗਏ ਨਾ ਸੱਚ ਜਾਣੇ ਉਹ ਸਵੇਰੇ ਜੇ ਤੁਸੀਂ ਸ਼ੁਰੂ ਕੀਤੀ ਨਾ ਤਾਂ ਕੰਮ ਛੱਡ ਕੇ ਸਾਰੀ ਪੜ੍ਹੋਗੇ। ਉਹ ਕਿਤਾਬ ਹੈ ਜੇਲ੍ਹ ਚਿੱਠੀਆਂ ਭਾਈ ਜਿੰਦਾ ਤੇ ਸੁੱਖਾ, ਸਰਦਾਰ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ, ਉਹਨਾਂ ਨੂੰ ਜਦੋਂ ਜੇਲ੍ਹ ਸੀਗੀ, ਜੇਲ੍ਹ ਦੇ ਵਿੱਚ ਉਹ ਸੀਗੇ ਤਾਂ ਉਹਨਾਂ ਨੇ ਜੋ ਚਿੱਠੀਆਂ ਲਿਖੀਆਂ ਆਪਣੇ ਪਰਿਵਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਜਾਣਕਾਰਾਂ ਨੂੰ, ਉਹ ਚਿੱਠੀਆਂ ਨੂੰ ਇਕੱਠੀਆਂ ਕਰਕੇ ਇੱਕ ਕਿਤਾਬ ਹੈ ਜੇਲ੍ਹ ਚਿੱਠੀਆਂ ਭਾਈ ਜਿੰਦਾ ਸੁੱਖਾ। ਉਹ ਪਤਲੀ ਜਿਹੀ ਕਿਤਾਬ ਹੈ, ਛੋਟੀ ਜਿਹੀ ਤੇ ਸਸਤੀ ਵੀ ਹੈ। ਉਹ ਤੁਸੀਂ ਲੈ ਕੇ ਜਾਇਓ, ਜਾਂਦੇ ਇੱਥੋਂ ਅੰਮ੍ਰਿਤਸਰੋਂ ਮਿਲ ਜਾਂਦੀ ਹੈ, ਬੁੱਕ ਸਟਾਲਾਂ ਹੈਗੀਆਂ ਨੇ, ਆਪਣੇ ਭਾਈ ਚਤਰ ਸਿੰਘ ਜੀਵਨ ਸਿੰਘ ਹੈ ਉੱਥੋਂ ਵੀ ਮਿਲਦੀਆਂ ਨੇ। ਇੱਕ ਬੇਨਤੀ ਹੈ ਜੀ ਪੰਡਾਲ ਦੇ ਵਿੱਚ ਸੰਗਤ ਨੂੰ ਕਿ ਪ੍ਰਸ਼ਾਦਾ ਤਿਆਰ ਆ ਗਿਆ, ਜਿਸ ਨੂੰ ਲੋੜ ਹੈ ਉਹ ਪ੍ਰਸ਼ਾਦਾ ਛਕ ਸਕਦਾ, ਜਾ ਕੇ ਪਿੱਛੇ ਆਪਣੇ ਪੰਡਾਲ ਦੇ ਪਿਛਲੇ ਪਾਸੇ ਪ੍ਰਸ਼ਾਦਾ ਲੱਗਿਆ। ਹਾਂਜੀ, ਸੇਵਾਦਾਰਾਂ ਤੋਂ ਬਿਨਾਂ ਇੱਕ ਬੇਨਤੀ ਹੋਰ ਹੈ ਕਿ ਸੇਵਾਦਾਰਾਂ ਤੋਂ ਬਿਨਾਂ ਜਿਹੜੇ ਪਿੱਛੇ ਸੰਗਤ ਖੜੀ ਆ ਉਹ ਸਾਰੀ ਆ ਕੇ ਪੰਡਾਲ ਦੇ ਵਿੱਚ ਸੱਜ ਜਾਓ, ਜਿਨ੍ਹਾਂ ਨੇ ਲੰਗਰ ਛਕਣਾ ਉਹ ਆਪਣੀ ਲੋੜ ਅਨੁਸਾਰ ਜਾ ਸਕਦੇ ਆ। ਆਪਣੀ ਗੱਲ ਤੇ ਆਉਣੇ ਆ, ਉਹ ਕਿਤਾਬ ਜ਼ਰੂਰ ਲੈ ਕੇ ਜਾਇਓ ਤੇ ਪੜ੍ਹਿਓ, ਤੁਸੀਂ ਦੇਖੋਗੇ ਕਿ ਇੱਕ ਨੌਜਵਾਨ, ਛੋਟੀ ਜਿਹੀ ਉਮਰ ਦਾ ਨੌਜਵਾਨ, ਉਹ ਇਸੇ ਸ਼ਹਿਰ ਦੇ ਵਿੱਚ ਪੜ੍ਹਦਾ ਸੀ। ਮੈਂ ਫਿਰ ਇਸੇ ਸ਼ਹਿਰ ਦੀ ਗੱਲ ਤੇ ਆ ਜਾਂਦਾ ਕਿਉਂਕਿ ਇਸ ਸ਼ਹਿਰ ਨਾਲ ਮੋਹ ਵਾਲਾ ਹੈ, ਮੈਂ ਰਿਹਾ ਪਲਿਆ ਤਾਂ ਨਹੀਂ ਇੱਥੇ,
पर मोह बड़ा है क्योंकि साडे गुरु की नगरी है, इस शहर ते सानू माण है। इस शहर के कॉलेज खालसा कॉलेज के विच पढ़दा एक नौजवान जिंदा जिहड़ा कि आम नौजवानां वांग जिवें आपां वी पढ़दे हुंदे सीगे उसे तरह ही कॉलेजां दे विच पढ़ना आपां रल रला के किसे नाल लड़ पैना लड़ाई हो जाणी तां सब तों अगे होना ना डरना निडर होना इह सुभा उहदा सीगा। ते उह इक दिन संतां नूं मिलिया ते संतां नूं मिलदा गया ते उहनां दी निगाह जदों मेहर दी वज्जी ते फिर अज असीं जाणदे हां उह हरजिंदर सिंह जिंदा बणिया। तो कहिंदे आ ना कि जदों हरजिंदर सिंह जिंदा फोन करदा सी ना किसी अफसर नूं उह जदों फोन करदा सी ते अगों अफसर चकदा सी तां उह सिर्फ इह कहिंदा हुंदा सी कि मैं जिंदा बोलदा है ते गांह वाला अफसर कुर्सी तो खड़ा हो जांदा सी ते उहदा काम उहदे बिना कहे क्योंकि उहनूं पता हुंदा सी कि जिहड़ा मैनूं फोन आया है मेरी गलती की है उहदे बिना कहे कह दिंदा सीगा कि इह काम हो गया। उह सीगा सरदार हरजिंदर सिंह जिंदा। जिंदे सुखे बनना है तां उहनां वर्गे काम करने पैणे है जिहड़ियां गर्म गल्लां करदे आं आपां क्योंकि गर्म गल्लां तां सारे ही कर सकदे ने। देखो आ मोर्चा लग्गिआ है, इस मोर्चे विच कोई भी बंदा आके हथियार भेंट कर सकदा है। जिस तरह के गुरु साहब का दरबार लग्गिआ सी तां डल्ले ने आके बंदूक भेंट कीती सी, कोई भी आ सकदा है पर बंदूक भेंट हर एक कर सकदा है पर उस भेंट कीती हुई बंदूक दे सामने इक तान के कोई खड़ सकता है। इस करके बंदूकां भेंट करन वाले नहीं, सानू बंदूकां दे अगे खड़न वाले चाहिए है पंथ नूं। जेकर पंथ की चढ़दी कला की गल करनी है तां सो मैं बेनती सरकार नूं पंजाब दी नूं करता देवां पर मैं फिर आपकी गल का ही गलत कर जूंगा क्योंकि इन्हां दी पिड़ी पहुंच है वह एक सरपंच जिनी है ते मैनू पता है भी साडे पिंड दे सरपंच दी पहुंच किन्नी है ते थोनू भी पता है तां करके मैं इन्हां मूहरे बेनती नहीं करता क्योंकि एक कैदी नूं जेकर एड्डी वड्डी स्टेट पंज सत दस कैदियों नूं नहीं सांभ सकदी तां फिर लाणत है यार इहो जी स्टेट दे मुखी होण ते इहो जी स्टेट चलाउण ते। असीं अपने घर का गुनाहगार है, मान लो इन्होंने हिसाब न गुनाहगार है, साढ़े घर का गुनाहगार हो असी तीजी चौथी जाके स्टेट के कह दी भी इतने रख इतें बदला लऊंगा ये तो फिर लाणता साढ़े बदला लैन ते लाणता साढ़े बंदे होने। सो चलो स्टेज की मर्यादा तो बहर जा रहा मेरे हिसाब च मैं साढ़े फुट सी उस समय भी ते अज भी इस दे बारे बाखूबी सानू बाबा जी ने जाणू करवाया। आपां सवेरे एक गल कीती सी भाई हरजिंदर सिंह जी जिंदा जिंदा सुखा जी उन्हां बारे आपां गल कीती सी ना ते देखो एक कमाल दी गल है कहिंदे आ ना कि जेकर किसे नूं दिलों याद करो ਤਾਂ ਰੱਬ ਮਿਲਾਪ ਹੀ ਦਿੰਦਾ ਹੈ। ਅੱਜ ਆਪਣੇ ਵਿੱਚ ਭਾਈ ਹਰਜਿੰਦਰ ਸਿੰਘ ਜੀ ਜਿੰਦਾ ਉਹ ਮਹਾਨ ਰੂਹ ਉਹਨਾਂ ਦੇ ਭੈਣ ਜੀ ਬੀਬੀ ਬਲਵਿੰਦਰ ਕੌਰ ਜੀ ਸਾਡੇ ਵਿੱਚ ਹਾਜ਼ਰ ਨੇ, ਅਸੀਂ ਨਮਸਕਾਰ ਕਰਦੇ ਹਾਂ ਉਹਨਾਂ ਨੂੰ, ਧੰਨਵਾਦ ਕਰਦੇ ਹਾਂ। ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦੇ ਭਾਣਜੇ ਵੀ ਨੇ ਆਪਣੇ ਵਿੱਚ ਆਏ ਦੋ, हरिंदर सिंह बब अते सुखराज सिंह विरक। धन्नवाद है सच्चे पातशाह दा कि उन्होंने इन्हां शहीदां दे परिवारां नूं अपने लड़ नाल ला के रखिया, डोलन नहीं दिता ते उह अज भी अपनी कौम दा दर्द समझदे है ते साडे नाल मौजूद है।
ਸਾਡੇ ਵਿੱਚ ਮੌਜੂਦ ਨੇ ਸ਼ਹੀਦ ਬਲਜਿੰਦਰ ਸਿੰਘ ਜੀ ਰਾਜੂ ਉਹਨਾਂ ਦੇ ਮਾਤਾ ਜੀ ਅਤੇ ਉਹਨਾਂ ਦੇ ਭਰਾ ਭਾਈ ਜਸਵਿੰਦਰ ਸਿੰਘ ਜੀ ਸਰਪੰਚ ਸਾਹਿਬ ਸ਼ਹੀਦ ਭਾਈ ਚਾਂਚਲ ਸਿੰਘ ਜੀ ਦੇ ਪਤਨੀ ਉਹ ਵੀ ਇਸ ਮੋਰਚੇ ਵਿੱਚ ਆਪਣੀ ਹਾਜ਼ਰੀ ਭਰਨ ਆਏ ਨੇ ਅਸੀਂ ਪਰਿਵਾਰ ਵੱਲੋਂ ਸਟੇਜ ਵੱਲੋਂ ਧੰਨਵਾਦ ਕਰਦੇ ਹਾਂ ਸਾਰੀ ਹੀ ਸੰਗਤ ਜੋ ਵੀ ਚੱਲ ਕੇ ਇਸ ਮੋਰਚੇ ਵਿੱਚ ਆਪਣੀ ਹਾਜ਼ਰੀ ਭਰਨ ਆਈ ਹੈ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਇਸੇ ਤਰ੍ਹਾਂ ਹੀ ਆਪਣੇ ਵਿੱਚ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਪਹੁੰਚੇ ਨੇ ਆਪਣਾ ਜਥਾ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਜੋ ਸਰਪ੍ਰਸਤ ਨੇ ਉਹ ਸਾਡੇ ਵਿੱਚ ਆਏ ਨੇ ਉਹ ਹਰ ਇੱਕ ਮੋਰਚੇ ਤੇ ਪਹੁੰਚਦੇ ਨੇ ਇਸ ਲਈ ਉਹਨਾਂ ਦਾ ਧੰਨਵਾਦ ਆਪਣੇ ਕੋਲ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਇਹ ਵੀ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਇਹ ਵੀ ਪਹੁੰਚੇ ਨੇ ਆਪਣੇ ਨਾਲ ਸੰਗਤ ਲੈ ਕੇ ਜਥਾ ਲੈ ਕੇ ਆਏ ਨੇ ਸੋ ਇਹਨਾਂ ਦਾ ਧੰਨਵਾਦ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦੇ ਭੈਣ ਜੀ ਬੀਬੀ ਬਲਵਿੰਦਰ ਕੌਰ ਜੀ ਬਹੁਤ ਵੱਡਾ ਜਥਾ ਲੈ ਕੇ ਵੀ ਆਏ ਨੇ ਤੇ ਖੁਦ ਵੀ ਹਾਜ਼ਰੀ ਭਰ ਕੇ ਗਏ ਨੇ ਹੁਣ ਮੈਂ ਬੇਨਤੀ ਕਰਾਂਗਾ ਦੋ ਕੁ ਮਿੰਟ ਲਈ ਭਾਈ ਚੰਚਲ ਸਿੰਘ ਜੀ ਉਹ ਸੰਗਤਾਂ ਨੂੰ ਸੰਬੋਧਨ ਕਰਨਗੇ ਸਮਾਂ ਦੋ ਚਾਰ ਮਿੰਟ ਦਾ ਹੀ ਹੈ ਖਿਆਲ ਰੱਖਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋਗ ਸਾਜੀ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ ਆਪ ਕਰਮਾ ਭਾਗਾਂ ਵਾਲੇ ਹੋ ਜੋ ਗੁਰੂ ਨੌ ਗੁਰੂ ਸਾਹਿਬਾਨ ਦੀ ਪਾਵਨ ਪਵਿੱਤਰ ਚਰਨ ਛੂ ਪ੍ਰਾਪਤ ਇਸ ਗੁਰੂ ਕੀ ਨਗਰੀ ਵਿੱਚ ਇਕੱਠੇ ਹੋਏ ਬੈਠੇ ਹੋ ਸੋ ਸਾਡਾ ਪ੍ਰਕਰਨ ਜੋ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਸਾਡੇ ਵਿੱਚ ਸਾਡੇ ਵਾਸਤੇ ਸਾਡੀਆਂ ਨਸਲਾਂ ਨੂੰ ਫਸਲਾਂ ਨੂੰ ਬਚਾਉਣ ਵਾਸਤੇ ਆਏ ਸਨ ਜ਼ੁਲਮ ਜ਼ਬਰ ਦੇ ਨਾਲ ਲੜਨ ਵਾਸਤੇ ਨਿਕਲੇ ਸਨ ਘਰੋਂ ਉਹਨਾਂ ਨੂੰ ਅੱਜ ਦੂਰ ਦੁਰਾਡੇ ਨਜ਼ਰਬੰਦ ਕਰ ਦਿੱਤਾ ਗਿਆ ਹੈ ਇਸ ਪ੍ਰਕਰਨ ਤੋਂ ਮੈਂ ਕੋਸ਼ਿਸ਼ ਕਰਾਂਗਾ ਬਾਹਰ ਨਹੀਂ ਜਾਵਾਂਗਾ ਸੋ ਮੈਂ ਬੇਨਤੀ ਕਰਾਂ ਸਮੇਂ ਦੀ ਸਰਕਾਰ ਨੂੰ ਕਿ ਉਹਨਾਂ ਨੇ ਦੋਸ਼ ਲਾਏ ਨੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਕਿ ਅਸੀਂ ਨਾਲੇ ਥਾਣੇ ਕਿਉਂ ਗਏ ਨੇ ਸਿਰਫ ਤੇ ਸਿਰਫ ਇਹ ਦੋਸ਼ ਲਾਏ ਨੇ ਕਿ ਥਾਣੇ ਕਿਉਂ ਗਏ ਨੇ ਮੈਂ ਸਮੇਂ ਦੀ ਸਰਕਾਰ ਨੂੰ ਤੇ ਭਗਵੰਤ ਮਾਨ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਦਾ ਹਾਂ ਥਾਣੇ ਅਜਨਾਲੇ ਦੇ ਲਾਗੇ ਇੱਕ ਚਗਾਵਾਂ ਵੀ ਕਸਬਾ ਹੈ ਅਜਨਾਲਾ ਵੀ ਇੱਕ ਕਸਬਾ ਹੈ ਮਜੀਠਾ ਵੀ ਇੱਕ ਕਸਬਾ ਹੈ ਇੱਧਰ ਨੂੰ ਚੱਲ ਪਈਏ ਜੰਡਿਆਲਾ ਕਸਬਾ ਹੈ ਰਈਆ ਕਸਬਾ ਹੈ ਕਰਤਾਰਪੁਰ ਕਸਬਾ ਹੈ ਮੈਂ ਗਿਣਤੀ ਕਰਾਂ ਜੇ ਵੱਧ ਤੋਂ ਘੱਟ ਜੇ ਗਿਣਤੀ ਹੋਊਗੀ ਤੇ ਮੇਰੇ ਹਿਸਾਬ ਨਾਲ ਇਹੋ ਜਿਹੇ ਕਸਬਿਆਂ ਦੀ ਪੰਜਾਬ ਦੇ ਵਿੱਚ 100 ਤੋਂ ਘੱਟ ਗਿਣਤੀ ਨਹੀਂ ਹੋਏਗੀ ਮੈਂ ਸਮੇਂ ਦੀ ਸਰਕਾਰ ਨੂੰ ਪੁੱਛਣਾ ਚਾਹਾਂਗਾ ਕਿ ਜੇ ਅਜਨਾਲੇ ਗਏ ਨੇ ਤੇ 99 ਥਾਈ ਕਿਉਂ ਨਹੀਂ ਗਏ 99 ਜਿਹੜੇ ਕਸਬੇ ਸੀ ਉੱਥੇ ਕਿਉਂ ਨਹੀਂ ਗਏ ਉੱਥੇ ਕਿਉਂ ਨਹੀਂ ਦੋਸ਼ ਲੱਗਦਾ ਫਿਰ ਮੈਂ ਪੁੱਛਣਾ ਚਾਹਾਂਗਾ ਅਜਨਾਲੇ ਕਿਉਂ ਗਏ ਅਜਨਾਲੇ ਕੋਈ ਵਾਧਾ ਵੱਟਾ ਕੀਤਾ ਗਿਆ ਹੋਊਗਾ ਤਾਂ ਗਏ ਕਿ ਨਹੀਂ ਗਏ ਉੱਥੇ ਵੀ ਹੀਰਾ ਉਹਨਾਂ ਨੇ ਕਿਉਂ ਉੱਧਰ ਨੂੰ ਚਾਲੇ ਪਾਏ ਤੁਸੀਂ ਪੁਲਿਸ ਬਣਾਈ ਆ ਸਾਡੀ ਜਾਨ ਮਾਲ ਦੀ ਰੱਖਿਆ ਕਰਨ ਵਾਸਤੇ ਯਾਰ ਦੁੱਖ ਹੁੰਦਾ ਜੇ ਕੋਈ ਚੋਰ ਚੋਰੀ ਕਰ ਲਵੇ ਤੇ ਗੁਲਾ ਗਿਲਾ ਘੱਟ ਹੁੰਦਾ ਕਿਉਂਕਿ ਉਹਦਾ ਧਰਮ ਪੇਸ਼ਾ ਵਿਗੜ ਗਿਆ ਇਨਸਾਨ ਹੈ ਜੇ ਸਿਪਾਹੀ ਚੋਰੀ ਕਰੇ ਤੇ ਉਹਤੇ ਗਿਲਾ ਜ਼ਿਆਦਾ ਹੁੰਦਾ ਤੂੰ ਤਾਂ ਚੋਰੀ ਨੂੰ ਰੋਕਣਾ ਸੀ ਤੁਸੀਂ
ਤਾਂ ਤੂੰ ਆਪ ਖੁਦ ਚੋਰੀ ਕਰਨ ਲੱਗ ਪਿਆ। ਤੁਸੀਂ ਤਾਂ ਸਾਡੇ ਜਾਨ ਮਾਲ ਦੀ ਰੱਖਿਆ ਕਰਨੀ ਸੀ, ਤੁਸੀਂ ਸਾਡੇ ਦੇ ਝੂਠੇ ਮੁਕਦਮੇ ਬਣਾਉਣ ਲੱਗ ਪਏ ਹੋ, ਬਣਾਉਂਦੇ ਕਾਹਦੇ ਹੋ? ਸਰਕਾਰਾਂ ਦੇ ਆਖੇ ਲੱਗ ਕੇ ਅੱਜ ਪੁਲਿਸ ਤੰਤਰ ਦਾ ਇੰਨਾ ਸਿਆਸੀਕਰਨ ਹੋ ਗਿਆ ਕਿ ਹਰ ਪੁਲਿਸ ਜਿਹੜਾ ਐਸ ਐਚ ਓ ਹੈ ਉਹਨੂੰ ਪੁੱਛਣਾ ਪੈਂਦਾ, ਉਹ ਡਰਦਾ ਮਾਰਾ ਪੁੱਛਦਾ ਵਾ ਵੀ ਫਲਾਣੇ ਪਿੰਡ ਕਤਲ ਹੋ ਗਿਆ, ਇਹ ਕਤਲ ਮੈਂ ਐਸ ਐਚ ਓ ਸਾਹਿਬ ਪੁੱਛਦਾ ਵਾ, ਐਮ ਐਲ ਏ ਸਾਹਿਬ ਮੰਤਰੀ ਸਾਹਿਬ ਇਹ ਕਤਲ ਤੇ ਫਲਾਣੇ ਨੇ ਕੀਤਾ, ਮੈਂ ਕਿਹਦੇ ਤੇ ਪਾਵਾਂ? ਇਹ ਗੱਲ ਹੋਈ, ਇਹ ਜ਼ੁਲਮ ਅਤਿਆਚਾਰ ਦਾ ਇੰਤਹਾ ਹੋ ਗਈ ਹੈ। ਸੋ ਮੈਂ ਉਹਨਾਂ ਨੂੰ ਬੇਨਤੀ ਕਰਾਂ ਸਮੇਂ ਦੀ ਸਰਕਾਰ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਦੋਸ਼ ਲਾ ਦਿੱਤਾ ਕਿ ਇਹ ਤਾਂ ਅੰਮ੍ਰਿਤ ਛਕਾਉਂਦਾ ਸੀ, ਇਹ ਨਸ਼ਿਆਂ ਤੋਂ ਵਰਜਦਾ ਸੀ, ਇਹ ਲੋਕਾਂ ਦੇ ਬੱਚੇ ਬਚਾਉਂਦਾ ਸੀ, ਤੇ ਭਾਈ ਉਹਦੀ ਪਤਨੀ ਨੇ ਕੀ ਕਸੂਰ ਕੀਤਾ ਸੀ? ਉਹ ਹਵਾਈ ਅੱਡੇ ਤੇ ਤੁਸੀਂ ਰੋਕ ਲਈ, ਉਹ ਸੱਜਰੀ ਸੱਜ ਵਿਆਹੀ ਕੁੜੀ ਸੀ, ਨੂੰਹ ਸੀ ਸਾਡੀ, ਤੇ ਉਹਨੇ ਆਪਣੇ ਛੇਤੀ ਹੀ ਬਾਅਦ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂ ਭਗੌੜਾ ਕਰਾਰ ਦੇ ਦਿੱਤਾ ਗਿਆ, ਤੇ ਜੇ ਉਹ ਆਪਣੇ ਦੁਖੀ ਹਿਰਦੇ ਨਾਲ ਨਹੀਂ ਸੀ ਰਹਿਣਾ ਚਾਹੁੰਦੀ, ਆਪਣੇ ਮਾਂ ਪਿਓ ਕੋਲ ਜਾਣਾ ਚਾਹੁੰਦੀ ਸੀ, ਆਪਣੇ ਮਾਪਿਆਂ ਨੂੰ ਮਿਲਣਾ ਚਾਹੁੰਦੀ ਸੀ, ਤੁਸੀਂ ਉਹਨਾਂ ਨੂੰ ਕਿਉਂ ਵਰਜਿਆ? ਉੱਥੇ ਮੈਂ ਹੀ ਕਹਿ, ਸਾਨੂੰ ਪਤਾ ਲੱਗਾ ਸੋਸ਼ਲ ਮੀਡੀਆ ਦੇ ਰਾਹੀਂ ਵੀ ਉੱਥੇ ਉਹਨਾਂ ਦੀ ਪਤਨੀ ਨੂੰ ਰੋਕ ਲਿਆ ਗਿਆ, ਮੈਂ ਤੇ ਮੇਰੀ ਸਿੰਘਣੀ ਅਸੀਂ ਗਏ, ਹੋਰਨਾਂ ਨੂੰ ਵੀ ਟੈਲੀਫੋਨ ਲਾਏ, ਉੱਥੇ ਅਸੀਂ ਪਹੁੰਚ ਗਏ, ਸਾਨੂੰ ਪਤਾ ਲੱਗਾ ਕਿ ਉਹਨਾਂ ਦੀ ਤਾਂ ਅੰਦਰ ਲੈ ਗਏ ਨੇ, ਉਹਨਾਂ ਦੀ ਤਾਂ ਬੋਰਡਿੰਗ ਵੀ ਹੋ ਗਈ ਆ, ਉਹਨਾਂ ਦਾ ਸਮਾਨ ਵੀ ਸਾਜੋ ਸਮਾਨ ਜਿਹੜਾ ਉਹਦੇ ਵਿੱਚ ਜਹਾਜ਼ ਦੇ ਵਿੱਚ ਰੱਖ ਦਿੱਤਾ ਗਿਆ, ਤੇ ਫਿਰ ਉਹਨਾਂ ਨੂੰ ਕਿਉਂ ਉਹਨਾਂ ਨੂੰ ਬਾਹਰ ਕੱਢਿਆ ਗਿਆ, ਉਹਨਾਂ ਨੂੰ ਕਿਉਂ ਨਹੀਂ ਆਪਣੇ ਮਾਂ ਪਿਓ ਨੂੰ ਮਿਲਣ ਦਿੱਤਾ ਗਿਆ? ਤੁਹਾਡੇ ਦੇ ਕਿਡਨੈਪਿੰਗ ਦਾ ਦੋਸ਼ ਲੱਗਦਾ ਹੈ, ਇਹ ਸ਼ਰੇਆਮ ਸੱਚੀ ਗੱਲ ਹੈ, ਇਹ ਜੇ ਕੋਈ ਸੱਚ ਦਾ ਖਾਲਸੇ ਦਾ ਰਾਜ ਆਇਆ ਨਾ ਜਿੱਦਣ, ਇਹ ਤੁਹਾਡੇ ਤੇ ਕਿਡਨੈਪ ਕਰਨ ਦਾ ਦੋਸ਼ ਲੱਗੂਗਾ, ਤੁਸੀਂ ਕਿਉਂ ਨਹੀਂ ਮਿਲਣ ਦਿੱਤਾ ਗਿਆ? ਜੇ ਉਹਨਾਂ ਨੇ ਪੁੱਛਿਆ ਗਿਆ, ਉਸ ਬੀਬੀ ਨੇ ਸਾਡੀ ਨੂੰਹ ਨੇ ਭੈਣ ਨੇ ਪੁੱਛਿਆ ਕਿ ਮੇਰੇ ਤੇ ਕੀ ਦੋਸ਼ ਹੈ, ਕਿਉਂ ਨਹੀਂ ਮੈਂ ਆਪਣੇ ਪੇਕੇ ਜਾ ਸਕਦੀ, ਕਿਉਂ ਮੈਂ ਉੱਧਰ ਦੀ ਸਿਟੀਜ਼ਨ ਹਾਂ, ਮੈਂ ਯੂਕੇ ਦੀ, ਕਿਉਂ ਨਹੀਂ ਮੈਂ ਜਾ ਸਕਦੀ? ਉੱਥੇ ਦੋਸ਼ ਲਾਇਆ ਗਿਆ, ਇਹ ਤੈਨੂੰ ਫਿਰ ਦੱਸਾਂਗੇ। ਦੇਖੋ ਸਜ਼ਾ ਨੂੰ ਅੱਜ ਮਿਲ ਰਹੀ ਆ, ਤੇ ਦੋਸ਼ ਤੁਸੀਂ ਦੱਸਣਾ ਮੈਨੂੰ ਹਫ਼ਤੇ ਨੂੰ ਜਾਂ ਮਹੀਨੇ ਬਾਅਦ, ਇਹ ਦੱਸੋ ਕਿ ਕਾਨੂੰਨ ਦਾ ਰਾਜ ਹੈ? ਮੈਂ ਪੁੱਛਣਾ ਚਾਹਾਂਗਾ ਸਮੇਂ ਦੀ ਸਰਕਾਰ ਨੂੰ, ਇੱਕ ਮੈਨੂੰ ਪੰਜਾਬੀ ਗਾਣੇ ਦੇ ਬੋਲ ਚੇਤੇ ਆ ਗਏ, ਉਹ ਢੁੱਕਦੇ ਨੇ ਇਸ ਸਰਕਾਰ ਤੇ, ਮੈਂ ਇਸ ਕਰਕੇ ਕਹਿਣ ਲੱਗਾ, ਮੈਨੂੰ ਪਹਿਲਾਂ ਮਾਫ਼ੀ ਦੇ ਦਿਓ। ਉਹ ਕਹਿੰਦੇ ਹੁੰਦੇ ਆ ਕਿਤੇ ਇਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨੀ ਕੀਤਾ ਤੇਰੇ ਲਈ, ਕਿਤੇ ਇਕੱਲੀ ਬਹਿ ਕੇ ਸੋਚੀ ਨੀ ਅਸੀਂ ਕੀ ਨੀ ਕੀਤਾ ਤੇਰੇ ਲਈ। ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਕਦੇ ਇਕੱਲੀ ਬਹਿ ਕੇ ਸੋਚ ਲਵੀ ਅਸੀਂ ਕੀ ਨੀ ਕੀਤਾ ਤੇਰੇ ਲਈ। 1947 ਤੋਂ ਲੈ ਕੇ ਅੱਜ ਤੱਕ ਕਦੇ ਵੀ ਇੰਨੀ ਬਹੁਮਤ ਵਾਲੀ ਸਰਕਾਰ ਨਹੀਂ ਸੀ ਬਣੀ ਜਿਹੜੀ ਅੱਜ ਤੁਹਾਡੀ ਬਣਾਈ ਆ। ਤੁਹਾਡੇ ਤੋਂ ਆਸਾਂ ਉਮੀਦਾਂ ਸਾਨੂੰ ਕਿਹੜੀਆਂ ਸਨ? ਤੇ ਤੁਸੀਂ ਕਰ ਕੇ ਰਹਿ ਜਾਓ, ਅਸੀਂ ਨਾ ਅਸੀਂ ਸੋਚਦੇ ਸੀ ਸਾਡੇ ਗੱਭਰੂ ਪੁੱਤ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਹੈ, ਪੰਜ ਦਰਿਆ ਪ੍ਰਕਿਰਤਕ ਨੇ, ਛੇਵਾਂ ਦਰਿਆ ਜਿਹੜਾ ਤੁਸੀਂ ਚਲਾਇਆ ਹੈ ਇਹ ਗੈਰ ਪ੍ਰਕਿਰਤਕ ਹੈ, ਇਹ ਸਰਕਾਰੀ ਤੌਰ ਤੇ ਤੁਸੀਂ ਚਲਾਇਆ ਹੈ, ਕਾਹਦੇ ਵਾਸਤੇ ਚਲਾਇਆ ਹੈ? ਸਾਡੀ ਨਸਲ ਖਤਮ ਕਰਨ ਵਾਸਤੇ, ਸਾਡੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ। ਸਾਡੇ ਤੋਂ ਤੁਹਾਨੂੰ ਖਤਰਾ ਹੈ, ਸਾਡੇ ਪਿੰਡਾਂ ਵਾਲੇ ਦੀ ਫੋਟੋ ਤੋਂ ਤੁਹਾਨੂੰ ਖਤਰਾ ਹੈ, ਵੀ ਦੀਪ ਸਿੱਧੂ ਦੀ ਫੋਟੋ ਤੋਂ ਤੁਹਾਨੂੰ ਖਤਰਾ ਹੈ। ਅੱਜ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਬਹੀਰ ਕੱਟ ਕੇ ਨਗਰ ਨਗਰ ਜਾ ਕੇ ਵੱਡੇ ਵੱਡੇ ਸ਼ਹਿਰਾਂ 'ਚ ਜਾ ਕੇ ਅੰਮ੍ਰਿਤ ਸੰਚਾਰ ਕੀਤਾ, ਸਾਰੀ ਜਵਾਨੀ ਨੂੰ ਸਿੱਧੇ ਰਾਹ ਪਾਇਆ, ਕੁਰਾਹੇ ਪਏ ਹੋਏ ਸਾਰਿਆਂ ਨੂੰ ਕੁਰਾਹੇ ਪਏ ਨੌਜਵਾਨਾਂ ਨੂੰ ਸਿੱਧੇ ਰਾਹ ਪਾਇਆ। ਅੱਜ ਤੁਹਾਨੂੰ ਇਹ ਗੱਲ ਲੱਗੀ ਹੈ, ਚੁੱਪ ਗਈ, ਇਹ ਕਿਉਂ ਚੁੱਪੀ ਆ? ਕਿਉਂਕਿ ਤੁਸੀਂ ਸਾਲਾਂ ਬੱਧੀ ਸਾਡੇ ਸਾਲਾਂ ਤੋਂ ਕਈ ਸਾਲਾਂ ਤੋਂ ਵਿਰੋਧ ਬੱਧੀ ਢੰਗ ਦੇ ਨਾਲ ਸਾਡੀ ਜਿਹੜੀ ਨਸਲ ਕੁਸ਼ੀ ਕਰ ਰਹੇ ਹੋ, ਸਾਡੀਆਂ ਫਸਲਾਂ ਵੀ ਫਸਲ ਬਰਬਾਦੀ ਨਹੀਂ ਕਰ ਰਹੇ ਹੋ, ਇਹ ਤੁਹਾਡੇ ਵਿਰੋਧ ਬੱਧੀ ਤਰੀਕੇ ਨਾਲ ਸਾਰਾ ਕੁਛ ਕਰ ਰਹੇ ਹੋ। ਤੁਹਾਨੂੰ ਇਹ ਡਰ ਪੈਦਾ ਹੋ ਗਿਆ ਸੀ ਵੀ ਜੇ ਅੰਮ੍ਰਿਤਪਾਲ ਸਿਆਲ 6 ਮਹੀਨੇ ਇਸ ਤਰ੍ਹਾਂ ਪ੍ਰਚਾਰ ਕਰਦਾ ਰਿਹਾ, ਇਹ ਨੌਜਵਾਨੀ ਜਿਹੜੀ ਆ ਸਾਡੇ ਹੱਥੋਂ ਨਿਕਲ ਜਾਣੀ ਆ, ਇਹ ਸੁਚੇਤ ਹੋ ਜਾਣਗੇ, ਇਹ ਆਪਣੇ ਪੰਥ ਤੋਂ ਜਾਣੂ ਹੋ ਜਾਣਗੇ, ਇਹ ਆਪਣੀ ਕੌਮ ਤੋਂ ਵਾਰਸਾ ਤੋਂ ਜਾਣੂ ਹੋ ਜਾਣਗੇ, ਇਹ ਸ਼ਹੀਦ ਬਾਬਾ ਦੀਪ ਸਿੰਘ ਤੋਂ ਜਾਣੂ ਹੋਣਗੇ, ਇਹ ਇਸ ਕਰਕੇ ਇਹਨਾਂ ਨੂੰ ਸਮੇਂ ਸਿਰ ਹੀ ਲੱਤ ਪਾ ਲਈ ਜਾਵੇ ਤੇ ਚੰਗਾ ਹੈ। ਤੇ ਫਿਰ ਮੈਂ ਇਹਨਾਂ ਨੂੰ ਕਹਾਂਗਾ, ਮੇਰੇ ਸਾਡੇ ਤੇ ਬੜੇ ਤਰਕ ਜੇ ਹੁੰਦੇ, ਕਈ ਵਾਰੀ ਮੈਨੂੰ ਬੜਾ ਮਨ ਨੂੰ ਦੁੱਖ ਹੁੰਦਾ ਵਾ, ਕਈ ਵਾਰੀ ਇਹੋ ਜਿਹੇ ਕਮੈਂਟ ਪਾਉਂਦੇ ਨੇ ਲੋਕ ਕਿ ਕਹਿੰਦੇ ਨੇ ਪੰਜਾਬ ਦੀ ਧਰਤੀ ਤੇ ਉਹਨੇ ਸਕੂਲ ਕਾਲਜ ਨੇ ਜਿੰਨੇ ਡੇਰੇ ਬਣ ਗਏ ਨੇ, ਇਹ ਗੱਲ ਹੈ ਵੀ ਸੱਚੀ ਕਿਸ ਹੱਦ ਤੱਕ ਉਹ ਸੱਚੇ ਵੀ ਨੇ। ਤੇ ਡੇਰੇਦਾਰਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਗੱਡੀਆਂ ਲੈ ਕੇ ਕਣਕ ਝੋਨੇ ਨੂੰ ਨਿਕਲਦੇ ਹੋ, ਅੱਜ ਤੁਹਾਡੇ ਤੁਹਾਡਾ ਫਰਜ਼ ਨਹੀਂ ਇਹ ਬਣਦਾ। ਅੱਜ ਮੇਰੇ ਮਹਾਂਪੁਰਖ ਆਏ ਨੇ, ਬੜਾ ਮਨ ਖੁਸ਼ ਹੋਇਆ ਵੀ ਚਲੋ ਕਮ ਸੇ ਕਮ ਇਹੋ ਜਿਹੇ ਮਹਾਂਪੁਰਖ ਜੇ ਸਾਡੇ ਇੱਥੇ ਆਉਣਗੇ, ਚਾਰ ਚੰਨ ਲੱਗਣਗੇ ਸਾਡੇ ਮੋਰਚੇ ਨੂੰ, ਕਿਉਂ ਨਾ ਅਸੀਂ ਮੋਰਚਾ ਸਫਲ ਕਰਕੇ ਇੱਥੋਂ ਜਿੱਤ ਕੇ ਨਿਕਲਾਂਗੇ। ਇਹਨਾਂ ਮਹਾਂਪੁਰਖਾਂ ਦਾ ਦਿਲੋਂ ਰਿਣੀ ਆ ਤੇ ਦੂਜੇ ਮਹਾਂਪੁਰਖਾਂ ਨੂੰ ਇਹ ਬੇਨਤੀ ਕਰਦਾ, ਕਈ ਵਾਰ
ਕਈ ਮਹਾਂਪੁਰਖ ਪੁੱਛਦੇ ਨੇ ਵੀ ਭਾਈ ਫਲਾਣਾ ਸਿੰਘ ਬੜੇ ਚਿਰਾਂ ਤੋਂ ਮੈਂ ਦੇਣਾ ਬੜੀ ਦੂਰੋਂ ਆਉਂਦਾ ਹੁੰਦਾ ਸੀ, ਕਦੇ ਰੜਕਿਆ ਨਹੀਂ ਆ ਉਹਨੂੰ। ਮਹਾਂਪੁਰਖਾਂ ਨੂੰ ਦੱਸਿਆ ਜਾਂਦਾ ਵੀ ਬਾਬਾ ਜੀ ਗੱਲ ਕੀ ਹੋਈ ਆ, ਕੀ ਆਉਂਦਾ ਕਿਉਂ ਨੀ, ਬਾਬਾ ਜੀ ਉਹਦਾ ਪੁੱਤ ਨੂੰ ਚੜ੍ਹਾਈ ਕਰ ਗਿਆ, ਕੀ ਕਾਰਨ ਬਣਿਆ ਵੀ ਚੜ੍ਹਾਈ ਕਰਨ, ਕਿਤਨਾ ਚ ਉਹ ਛੇਵੇਂ ਦਰਿਆ ਵਿੱਚ ਰੁੜ ਗਿਆ ਜੀ। ਅੱਛਾ ਫਿਰ ਤੇ ਗੱਲ ਬੜੀ ਮਾੜੀ ਆ, ਹੈਂ ਬਾਬਾ ਜੀ ਦਾ ਜਦੋਂ ਕਿ ਫਰਜ਼ ਬਣਦਾ ਸੀ ਵੀ ਛੇਵੇਂ ਦਰਿਆ ਵਿੱਚ ਰੋੜਿਆ ਕਿੰਨੇ, ਇਹ ਛੇਵਾਂ ਦਰਿਆ ਚੱਲਦਾ ਕਿੱਥੇ ਆ, ਇਹ ਚਿੱਟਾ ਆਉਂਦਾ ਕਿੱਥੋਂ ਆ, ਚਿੱਟੇ ਦੇ ਵਪਾਰੀ ਕੌਣ ਨੇ, ਹਾਂ ਚਿੱਟੇ ਦੇ ਜਿਹੜੇ ਮਹੀਨਾ ਲੈਣ ਵਾਲੇ ਉਹ ਕੌਣ ਨੇ, ਉਹਨਾਂ ਨੂੰ ਫੜਿਆ ਜਾਏ, ਆ ਜਾਓ ਅਸੀਂ ਇਕੱਠੇ ਹੋ ਕੇ ਇੱਥੇ ਕੀ ਭਗਤੀ ਕਰਨੀ ਆ, ਹੈਂ ਜੇ ਮਾਲਕ ਦੀ ਬਾਣੀ ਦੇ ਬੋਲ ਨੇ ਸਿਰ ਨਵਾਇਆ ਕਿਆ ਥੀਏ ਜੇ ਹਿਰਦੇ ਸਿੱਧੇ ਜਾਏ, ਜੇ ਸਾਡਾ ਹਿਰਦਾ ਸ਼ੁੱਧ ਨਹੀਂ ਨਾ ਅਸੀਂ ਇੱਥੇ ਇਸ ਮੋਰਚੇ ਵਿੱਚ ਨਹੀਂ ਆਉਂਦੇ, ਤੇ ਤੁਹਾਡਾ ਗੁਰੂ ਮਹਾਰਾਜ ਹੈ ਅੱਗੇ ਸਿਰ ਨਵਾਇਆ ਵੀ ਮੈਂ ਆਉਂਦਾ ਕੀ ਅਰਥ ਨਹੀਂ, ਅਰਥ ਤੇ ਭਾਵੇਂ ਹੈਗਾ ਪਰ ਉਹ ਤੋਂ ਵੀ ਜ਼ਿਆਦਾ ਅਰਥ ਜੇ ਬਣਾਉਣਾ ਜੇ ਤੇ ਫਿਰ ਇਸ ਮੋਰਚੇ ਵਿੱਚ ਹਾਜ਼ਰੀ ਭਰੋ। ਕੀ ਦੋਸ਼ ਸੀ ਉਹਨਾਂ ਨੇ ਸਾਡੇ, ਉਹਦਾ ਕੋਈ ਦੋਸ਼ ਨਹੀਂ, ਉਹਨੇ ਆਪਣੇ ਦੁਬਈ ਦੇ ਵਿੱਚ ਬੜੇ ਅੱਛੇ ਖਾਸੇ ਬਿਜ਼ਨਸ 'ਚ ਆਪਣਾ ਖਾਸਾ ਚਲਾ ਰਿਹਾ ਸੀ, ਉਹਨੂੰ ਕੋਈ ਲੋੜ ਨਹੀਂ ਸੀ ਇੱਥੇ, ਕੋਈ ਭੁੱਖਾ ਮਰਦਾ ਨਹੀਂ ਆਇਆ, ਆਹ ਦੀਪ ਸਿੱਧੂ ਕੋਈ ਭੁੱਖਾ ਮਰਦਾ ਨਹੀਂ ਸੀ ਆਇਆ ਇੱਥੇ, ਉਹਨੂੰ ਪੰਜਾਬ ਦੇ ਕੌਮ ਨਾਲ, ਪੰਜਾਬ ਨਾਲ, ਪੰਜਾਬ ਦੀ ਜਵਾਨੀ ਨਾਲ, ਪੰਥ ਨਾਲ ਦਰਦ ਸੀ, ਇਹਨਾਂ ਕੋਲ ਕਰੋੜਾਂ ਕਰੋੜਾਂ ਅਰਬਾਂ ਅਰਬਾਂ ਰੁਪਈਆਂ ਦੀਆਂ ਕਾਰਾਂ ਸੀ ਜਿਹੜੇ ਇਹ ਆਪਣੇ ਉੱਥੋਂ ਛੱਡ ਕੇ ਇੱਥੇ ਆਏ ਨੇ। ਸੋ ਸਾਡਾ ਭਾਈ ਧਰਮ ਫਰਜ਼ ਬਣਦਾ ਜਿਹੜਾ, ਕੀ ਕਰਾਂਗੇ ਅਸੀਂ ਘਰਾਂ 'ਚ ਬੈਠੇ, ਮੈਂ ਸਮਝਦਾ ਜੇ ਅਸੀਂ ਫਸਲਾਂ ਬਚਾ ਲਈਆਂ, ਸਾਡੇ ਕਿਸਾਨ ਵੀਰਾਂ ਨੂੰ ਮੈਂ ਹੱਥ ਜੋੜ ਕੇ ਫਿਰ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਵੀ ਦੁਬਾਰਾ ਬੇਨਤੀ ਕਰਦਾ, ਸ਼ੰਭੂ ਮੋਰਚੇ ਤੇ ਵੀ ਜਾਓ, ਪਰ ਇਹ ਮੋਰਚਾ ਵੀ ਬਹੁਤ ਜ਼ਰੂਰੀ ਆ, ਜੇ ਸਾਡੀਆਂ ਸਾਨੂੰ ਫਸਲਾਂ ਬਚਾਉਣੀਆਂ 100% ਜ਼ਰੂਰੀ ਆ, ਤੇ ਸਾਡੀ ਨਸਲ ਬਚਾਉਣੀ ਜਿਹੜੀ 1000% ਜ਼ਰੂਰੀ ਆ, ਜੇ ਸਾਡੇ ਘਰਾਂ ਦੇ ਵਿੱਚ ਫਸਲਾਂ ਦੇ ਅਮਾਰ ਲੱਗੇ ਹੋਣਗੇ, ਜੇ ਮੇਰਾ ਪੋਤੀ ਨਾ ਰਹੂ, ਮੇਰਾ ਪੋਤਰਾ ਨਾ ਰਹੂ, ਮੈਂ ਉਹਨਾਂ ਨੂੰ ਰਿਜ਼ਕ ਨੂੰ ਮੈਂ ਕੀ ਕਰੂੰਗਾ, ਮੈਂ 100 ਕਿੱਲੇ ਜ਼ਮੀਨ ਦਾ ਮਾਲਕ ਹੋਵਾਂ, 200 ਕਿੱਲੇ ਜ਼ਮੀਨ ਦਾ ਮਾਲਕ ਹੀ ਹੋਵਾਂ, ਧਨ ਸੰਪਦਾ ਮੇਰੀਆਂ ਟਰਾਂਸਪੋਰਟਾਂ ਚੱਲਦੀਆਂ ਹੋਣ, ਕਈ ਕੁਛ ਮੇਰੇ ਕੋਲ ਹੋਵੇ, ਮੇਰੇ ਕਿਸ ਕੰਮ ਆ, ਸਿਰ ਸਾਡੀ ਨਸਲ ਨੇ ਰਹੀ ਭਾਈ ਕੱਖ ਨਹੀਂ ਰਹਿਣਾ, ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਾਡਾ ਇੱਕ ਦਾ ਧਰਮ ਫਰਜ਼ ਨਹੀਂ ਆ, ਇਹ ਡੇਰੇਦਾਰਾਂ ਦਾ ਧਰਮ ਫਰਜ਼ ਹੈ, ਸਾਰੀਆਂ ਸੰਪਰਦਾਵਾਂ ਦਾ ਧਰਮ ਫਰਜ਼ ਹੈ, ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ, ਰੋਜ਼ ਇਸ ਸਟੇਜ ਤੋਂ ਮੈਂ ਬੇਨਤੀ ਕਰਦਾ, ਔਰ ਜਿਹੜੇ ਬੁਲਾਰੇ ਸਟੇਟ ਸੈਕਟਰੀ ਵੀ ਬਾਰ ਬਾਰ ਇੱਥੋਂ ਇਹੀ ਬੇਨਤੀ ਕਰਦੇ ਨੇ ਕਿ ਸਾਰੀਆਂ ਸੰਸਥਾਵਾਂ ਆਉਣ, ਇਕੱਠੇ ਹੋ ਕੇ ਮੋਰਚਾ ਫਤਿਹ ਕਰੀਏ, ਖਾਸ ਕਰਕੇ ਮੈਂ ਬੇਨਤੀ ਕਰਾਂਗਾ ਖਾਲ ਆਪਣੇ ਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਬੇਨਤੀ ਕਰਾਂਗਾ ਵੀ ਉਹ ਉਹਨਾਂ ਨੇ ਬੇਨਤੀ ਨਹੀਂ ਕਰਨੀ, ਉਹਨਾਂ ਦਾ ਹੁਕਮ ਚੱਲਣਾ ਹੈ, ਉਹ ਸਾਰੀਆਂ ਸੰਪਰਦਾਵਾਂ ਨੂੰ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਾਰੇ ਡੇਰੇਦਾਰਾਂ ਨੂੰ, ਸਾਰੇ ਸਮੂਹ ਸਾਧ ਸੰਗਤਾਂ ਨੂੰ, ਤੇ ਜਿਹੜੇ ਕਥਾਵਾਚਕ ਨੇ ਉਹਨਾਂ ਨੂੰ, ਜਿਹੜੇ ਰਾਗੀ ਸਿੰਘ ਨੇ ਉਹਨਾਂ ਨੂੰ, ਜਿਹੜੇ ਢਾਡੀ ਸਿੰਘ ਨੇ, ਜਿਹੜੇ ਕ੍ਰਿਸ਼ਨ ਸਿੰਘ ਨੇ, ਸਾਰਿਆਂ ਨੂੰ ਇਹ ਬੇਨਤੀ ਨਹੀਂ ਹੁਕਮ ਕਰਨਾ ਵੀ ਸਾਰੇ ਇਸ ਮੋਰਚੇ 'ਚ ਹਿੱਸਾ ਲਓ, ਤੇ ਆਪਾਂ ਬੰਦੀ ਸਿੰਘ ਜਿਹੜੇ ਆਪਣੇ, ਜਿਹੜੇ ਸਾਡਾ ਕਸੂਰ ਕੀ ਆ, ਕਸੂਰ ਇਹੋ ਹੀ ਆ ਵੀ ਅਸੀਂ ਬੇਕਸੂਰੇ ਹਾਂ, ਸਾਡਾ ਦੋਸ਼ ਕੀ ਆ, ਸਾਡਾ ਦੋਸ਼ ਇਹੋ ਹੀ ਆ ਵੀ ਅਸੀਂ ਬੇਦੋਸ਼ੇ ਹਾਂ, ਸੋ ਇਸ ਕਰਕੇ ਹਰ ਇਨਸਾਨ ਦਾ ਫਰਜ਼ ਬਣਦਾ ਹੈ ਵੀ ਆਪਾਂ ਬੇਦੋਸ਼ਿਆਂ ਨੂੰ, ਇਹਨਾਂ ਨੂੰ, ਸਿੰਘਾਂ ਨੂੰ, ਜਿਹੜੇ ਸਾਡੀ ਨਸਲ ਬਚਾਉਣ ਵਾਸਤੇ ਜੋਧੇ ਸਿੰਘ ਉਤਰੇ ਸੀ, ਉਹਨਾਂ ਦੀ, ਉਹਨਾਂ ਨੂੰ ਰਿਹਾਈ ਵਾਸਤੇ ਆਪਾਂ ਇਕੱਤਰ ਹੋਈਏ, ਇਸ ਮੋਰਚੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦਈਏ, ਤੇ ਪਿੰਡਾਂ ਵਿੱਚੋਂ ਵੱਧ ਤੋਂ ਵੱਧ ਵਹੀਰਾਂ ਕੱਤ ਕੇ ਲਿਆਈਏ, ਤਾਂ ਕਿ ਭਾਈ ਅਮਿਤਪਾਲ ਸਿੰਘ ਜੀ ਬਾਹਰ ਆਉਣ, ਤੇ ਛੇਤੀ ਤੋਂ ਛੇਤੀ ਜਿਹੜੀਆਂ ਸਾਡੀਆਂ ਨਸਲਾਂ ਜਿਹੜੀਆਂ ਬਰਬਾਦੀ ਦੇ ਰਾਹ ਤੇ ਚੱਲੀਆਂ ਨੇ ਉਹਨਾਂ ਨੂੰ ਬਚਾ ਸਕਣ, ਤੇ ਜਿਵੇਂ ਮਹਾਂਪੁਰਖਾਂ ਨੇ ਬੇਨਤੀ ਕੀਤੀ ਸੀ ਵੀ ਸਭ ਤੋਂ ਜਿਹੜੀ ਹੈ ਮਨੁੱਖ ਕੀ ਟੇਕ ਦਿੱਤੀ ਸਭ ਜਾਨ ਦੇਵਨ ਕੋ ਏਕੇ ਭਗਵਾਨ, ਜਿਹੜੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਵਿੱਚ ਬੇਨਤੀ, ਗੁਰੂ ਸਾਹਿਬ ਸਾਡੇ ਸਮਰੱਥ ਨੇ ਉਹਨਾਂ ਦੇ ਚਰਨਾਂ ਵਿੱਚ ਹਰ ਰੋਜ਼ ਬੇਨਤੀ ਕਰੋ, ਮਹਾਰਾਜ ਕਿਸ ਦਿਨ ਅਸੀਂ ਦਰਸ਼ਨ ਕਰਾਂਗੇ ਭਾਈ ਅਮਿਤਪਾਲ ਸਿੰਘ ਜੀ ਦੇ, ਤੁਸੀਂ ਬੰਦੀ ਛੋੜੋ ਸਤਿਗੁਰੂ ਜੀ, ਤੁਸੀਂ ਜੇ ਬਗਾਨਿਆਂ ਨੂੰ ਬਾਹਰ ਲਿਆ ਸਕਦੇ ਹੋ ਇਹ ਤਾਂ ਸਾਡੇ ਆਪਣੇ ਨੇ, ਤੁਸੀਂ ਬਗਾਨਿਆਂ ਲਈ ਖੂਨ ਦੇ ਸਕਦੇ ਹੋ ਤੇ ਇਹ ਤਾਂ ਸਾਡੇ ਆਪਣੇ ਅੱਜ ਫੜੇ ਗਏ ਨੇ, ਸਾਡੇ ਵਾਸਤੇ ਵੀ ਇਹੀ ਮਿਹਰਬਾਨੀ, ਇਹੀ ਕਿਰਪਾ ਕਰੋ ਸਾਡੇ ਤੇ ਸਾਡੇ ਬੰਦੀ ਸਿੰਘ ਜਿਹੜੇ ਪੁਰਾਣੇ ਵੀ ਤੇ ਅੱਜ ਵਾਲੇ ਵੀ ਇਹ ਰਿਹਾ ਹੋ ਕੇ ਬਾਹਰ ਆਉਣ, ਤੇ ਇਹਨਾਂ ਜ਼ਾਲਮ ਹਕੂਮਤਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਭਗਵੰਤ ਮਾਨ ਜੀ ਅੱਗੇ ਬੇਨਤਾ ਬੁੱਚੜ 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 ਸਾਰੇ ਆਖੀ ਜਾਂਦੇ ਆ, ਮੈਂ ਨਹੀਂ ਚਾਹੁੰਦਾ, ਤੂੰ ਸਤਿਕਾਰਯੋਗ ਹਸਤੀ ਆ, ਤੂੰ ਮੁੱਖ ਮੰਤਰੀ ਪੰਜਾਬ ਦਾ, ਕੋਈ ਛੋਟਾ ਮੋਟਾ ਅਹੁਦਾ ਨਹੀਂ ਆ, ਮੈਂ ਨਹੀਂ ਚਾਹੁੰਦਾ ਵੀ ਤੇਰੇ ਨਾਲ ਵੀ ਉਹੋ ਜਿਹਾ ਕੋਈ ਲਫ਼ਜ਼ ਜਿਹੜਾ ਕੋਈ ਲੱਗ ਜਾਵੇ, ਸੋ ਇਸ ਕਰਕੇ ਤੈਨੂੰ ਬੇਨਤੀ ਹੈ, ਤੇਰੀ ਮਾਂ ਨੂੰ ਬੇਨਤੀ ਹੈ, ਤੇਰੀ ਭੈਣ ਨੂੰ ਬੇਨਤੀ ਹੈ, ਤੇਰੇ ਸਾਰੇ ਪਰਿਵਾਰ ਨੂੰ ਬੇਨਤੀ ਹੈ ਵੀ ਸਾਡੀ ਗੱਲ ਸੁਣੋ,
जे कोई साडा कसूर है तो साडा कसूर दसो। भाई अमृतपाल सिंह जी का की कसूर सीगा? इहदा जे कसूर हैगा तो बंदा दसो। उन्हें बेचारे ने पुलिस अफसर नूं तां की किसे सिपाही की वर्दी के कालर नूं हाथ तक नहीं लाया, फिर तुसीं एनएसए कादी भाई हद होई है। इहो जे कसूर साडे वास्ते रह गए जिन्हां ने असीं कुर्बानियां कीतियां, जिन्हां ने तुहानूं देश आजाद कराया, हद होई है सरकार। जिस बूटे ने तुहानूं ठंडड़ी थां ते दे गए, तुहाडा जनेऊ बचाया, तुहाडी धोती टोपी बचाई, ते तुसीं उस बूटे दीआं ही तुसीं जड़ां वढ़न लई तुर पए हो अज। मैं समझा, मैं कहिंदा वी युग बड़ा बदल गया वा। सारे दुनिया में 194-95 के मुल्क ने, हर मुल्क दे विच साडी चर्चा हो रही है, हर मुल्क दे विच तुसी निज्जर दा कतल करके, हर मुल्क दे विच सानू साडा जिहड़ा अक्स सीगा साडा वधा दित्ता, साडा सिर उच्चा कर दित्ता वा। असीं हर मुल्क दे विच जाणे जाणे आ, अमरीका साडी मदद ते आ, कनेडा साडी मदद ते आ, आस्ट्रेलिया साडी मदद ते आ। जो एजेंसियां कर रहीयां ने उहनां नूं इक इक पल दी खबर जा रही है, सो साडे वास्ते कोई दिल छड्डण वाली गल नहीं। मैं बेनती करांगा संत मस्कीन जी बेनती करते होंगे, बहुत ही भीड़ विच कोई सियाने मनुख नहीं होंगे, बहुत ही भीड़ विच कोई सियाने मनुख नहीं होंगे, ते सियाने मनुखां दी कभी भीड़ भी नहीं होंगी। तो तुसी जिन्ने बैठे हो ना, तुसी शेर बैठे हो, कोई गल नहीं, नीवी थोन वाली गल नहीं, कोई ढेंगी कला वाली कभी गल नहीं करनी। ये सिंह दा हां कम ही नहीं गा, हां सो गुरमुखो प्यारो, हारा ओ हुंदियां ने जेड़े ओ हार कोई कबूल कर ले। असीं समाजिक तौर ते असीं आखांगे जां इस ढोरियां नूं कहिंदे होणगे कि गुरु गोबिंद सिंह औरंगजेब नाल लड़िया, उहदे कोल 10 लाख दी फौज, इहदे कोल सिर्फ 10,000 दी फौज, ते फिर आनंदपुर भी छड़ना पिया, चमकौर दी गढ़ी भी छड़नी पई, फिर दो प्यारिआं दे नाल कल्ले नंदेड़ साहिब नूं चले गए। इह ते इहनां दी हार होई, पर बिल्कुल कदे भुल के भी ना समझिओ कि हार होई। हार उह हुंदी आ बंदे दी जदों कोई हार कबूल कर लैंदा। असीं सिख कौम कदी हार कबूल नहीं कीती, ना अज तक कीती आ, ते ना गां करनी आ। इस समें दीआं सरकारां नूं बेनती कर दवां, अजे वी मेरा संभल जावे, जे भगवंत मान जी तुहानूं इह कुर्सी मिल गई आ ना, ते खुश नहीं सकदी आ। इन्हां हत्थां ने, इन्हां ने मोहरा ला ला के तैनूं इस पदवी ते बिठाया, ते इही गां अगवां मोहरा ला ला के तैनूं इस पदवी तों ला भी सकदे आ। सो समां अजे वी वेला ना रहा, अमृतपाल जी वास्ते तूं बेनती कर अपने गृह मंत्रालय नूं, ते उन्हां दी रिहाई वास्ते छेती असीं कामना करदे आ। माता जी साडी, साडे भैण जी सत्कारयोग अपने अमृतपाल सिंह जी दी माता जी, उन्हां नूं अपना अपना व्हील चेयर ते बह के खड़िया गया। उन्हां दी तबीयत जिहड़ी बहुत ढिल्ली आ, आपां सारे अरदासां करिए सतगुरु अगे, परमेश्वर करन कि उन्हां दी सेहत चाफी लई अपने छेती तो छेती उस सेहत जाप होने साडे विच आण के बैठण। इन्ना कुछ कहिंदा होया भुलना चुक्कां दी माफी खिमा करनी। वाहेगुरु जी का खालसा, श्री वाहेगुरु जी की फतेह। वाहेगुरु जी का खालसा, वाहेगुरु जी की फतेह। बुलारिआं नूं मैं पहलां भी बेनती कीती सी, ते हुण भी समें दा ख्याल रख्या करो जी थोड़ा जिहा, क्योंकि समा, क्योंकि बोलण नूं आपां इत्थे 500-700 बंदा बैठे हैं, आपां कल्ला कल्ला भी बोलीए तां आपां सारा सारा दिन इक बंदा बोल सकदा इक विशे ते। पर आपां इत्थे आए हां मोर्चे दे विच, ते मोर्चे दे संबंध दे विच जो गल्लां पाउनियां कि बोलीए ते घट समें विच। असल दे विच बुलारा असली उही हुंदा है जिहड़ा घट शब्दां दे विच वध गल करे, वध शब्दां दे विच घट गल करन वाले बहुत हुंदे है, पर घट शब्दां दे विच वध गल करन वाले नूं असल दे विच बुलारा कहा जांदा है। सो असीं धन्नवाद करदे हां, बाई जी आए ने मन्नू लंगिआं वाली तों जिला गुरदासपुर, 5 गड्डियां लैके संगत दीआं आए ने, इन्हां दा बहुत बहुत धन्नवाद किया जाता है। इस दे नाल ही बाबा गुरबचन सिंह जी मानू चाहल, किड्डी वड्डी शख्सियत ने बाबा गुरबचन सिंह जी मानू चाहल, उन्हां दे पिंड तों नौजवान सभा दे मैंबर वो अपना जथा लैके इत्थे पहुंचे है। उन्हां नौजवान वीरां दा, भरावां दा असीं स्टेज वल्लों, परिवार वल्लों धन्नवाद करदे हां।
ਹੁਣ ਮੈਂ ਬੇਨਤੀ ਕਰਾਂਗਾ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਇਹ 5 ਮਿੰਟ ਵਾਸਤੇ ਆਪ ਸੰਗਤਾਂ ਦੇ ਰੂਬਰੂ ਹੋਣਗੇ ਕਿਉਂਕਿ ਇਹਨਾਂ ਨੇ ਜਾਣਾ ਸੀ ਕਿਤੇ ਇਸ ਕਰਕੇ ਇਹਨਾਂ ਨੂੰ ਅਸੀਂ ਪਹਿਲਾਂ ਸਮਾਂ ਦੇ ਰਹੇ ਹਾਂ ਨਹੀਂ ਇਹ ਵੱਡੇ ਬੁਲਾਰੇ ਨੇ ਚੰਗੇ ਬੁਲਾਰੇ ਨੇ ਇਹ ਬੁਲਾਰੇ ਸੰਗਤਾਂ ਨੂੰ ਬਿਠਾਉਣ ਵਾਲੇ ਹੁੰਦੇ ਨੇ ਤੇ ਅਸੀਂ ਇਹਨਾਂ ਨੂੰ ਪਹਿਲਾਂ ਸਮਾਂ ਦੇ ਰਹੇ ਹਾਂ ਇਸ ਕਰਕੇ ਮਾਫੀ ਚਾਹੁੰਦੇ ਹਾਂ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਬਹੁਤ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਪਰਿਵਾਰ ਮਾਤਾ ਜੀ ਪਿਤਾ ਜੀ ਦੂਸਰੇ ਸਾਰੇ ਬੰਦੀ ਸਿੰਘ ਉਹਨਾਂ ਦੇ ਪਰਿਵਾਰ ਜਿਹੜੇ ਤਸੀਹੇ ਚੱਲ ਰਹੇ ਹਨ ਅਤੇ ਪੰਥ ਦੇ ਦਰਦੀ ਭੈਣੋ ਅਤੇ ਭਰਾਵੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜੋ ਸਟੇਜ ਸੈਕਟਰੀ ਸਾਹਿਬ ਨੇ ਸਮਾਂ ਦਿੱਤਾ ਉਹ ਤੋਂ ਘੱਟ ਸਮੇਂ 'ਚ ਤੁਹਾਨੂੰ ਇੱਕ ਦੋ ਬੇਨਤੀਆਂ ਕਰਕੇ ਖਿਮਾ ਚਾਹਾਂਗਾ ਬਹੁਤ ਸੋਹਣੇ ਲਫਜ਼ਾਂ 'ਚ ਭਾਈ ਅਮਰਜੀਤ ਸਿੰਘ ਜੀ ਅਤੇ ਮੈਥੋਂ ਪਹਿਲਾਂ ਭਾਈ ਚੰਚਲ ਸਿੰਘ ਜੀ ਬੋਲ ਰਹੇ ਸਨ ਸਿੱਖਾਂ ਦੇ ਇਤਿਹਾਸ ਬਾਰੇ ਦੇਸ਼ ਦੇ ਲਈ ਜੋ ਅਸੀਂ ਕੁਛ ਕੀਤਾ ਉਹ ਜਿਹੜੇ ਇੱਥੇ ਬੈਠੇ ਅਸੀਂ ਸਾਰੇ ਜਾਣਦੇ ਹਾਂ ਮੈਨੂੰ ਇੱਕ ਗੱਲ ਦਾ ਬੜਾ ਵੱਡਾ ਭਰੋਸਾ ਹੈ ਅੱਜ ਉਹ ਹਾਲਾਤ ਸਾਡੇ ਨਾਲ ਵਾਪਰ ਰਹੇ ਹਨ ਉਹ ਬਹੁਤ ਮਾੜੇ ਹਨ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਦਾ ਕੋਈ ਕਸੂਰ ਨਹੀਂ ਸੀ ਥਾਣਾ ਵੀ ਇੱਕ ਜਨਤਕ ਜਗ੍ਹਾ ਜੇ ਉੱਥੇ ਚਲੇ ਗਏ ਜੇ ਕੋਈ ਦੋ ਬੰਦੇ ਧੱਕੋ ਧੱਕੀ ਹੋ ਗਏ ਤਾਂ ਵੱਧ ਤੋਂ ਵੱਧ 57 ਬਣਦੀ ਹੈ ਡਿਬਰੂਗੜ੍ਹ ਜੇ ਭੇਜਣ ਦੀ NSA ਲਾਉਣ ਵਾਲੀ ਕੋਈ ਕਹਾਣੀ ਨਹੀਂ ਸੀ ਉਹਦਾ ਇੱਕੋ ਇੱਕ ਕਾਰਨ ਕਿ ਨੌਜਵਾਨਾਂ ਦਾ ਉਹਨੂੰ ਸਹਿਯੋਗ ਮਿਲ ਰਿਹਾ ਸੀ ਅਤੇ ਪੰਥ ਦੀ ਵਿੱਚ ਕੋਈ ਵੀ ਸਰਕਾਰ ਪੰਥ ਦੀ ਲੀਡਰਸ਼ਿਪ ਜਾਂ ਪੰਥ ਦੀ ਏਕਤਾ ਨਹੀਂ ਚਾਹੁੰਦੀ ਮੈਂ ਬੇਨਤੀ ਕਰਾਂ ਕਿ ਸਾਡੀਆਂ ਮੁਸ਼ਕਲਾਂ ਬੜੀਆਂ ਵੱਡੀਆਂ ਹਨ ਉਹ ਬਿਲਕੁਲ ਨਜਾਇਜ਼ ਰੱਖੇ ਗਏ ਹਨ ਅੱਜ ਦੀ ਸਰਕਾਰ ਜਿਹਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਉਹ ਧੀਆਂ ਭੈਣਾਂ ਸਾਡੀਆਂ ਭੈਣਾਂ ਬੇਟੀਆਂ ਭੁੱਖ ਹੜਤਾਲ 'ਤੇ ਬੈਠੀਆਂ ਹਨ ਉਹਨਾਂ ਨੂੰ ਕੋਈ ਸ਼ਰਮ ਨਹੀਂ ਬੜੀ ਛੋਟੀ ਗੱਲ ਜਿਹੜੀ ਕੋਈ ਗੱਲ ਹੀ ਨਹੀਂ ਕਿ ਪੰਜਾਬ ਲਿਆਂਦਾ ਜਾਵੇ ਅਤੇ ਉਹਨੂੰ ਰਿਹਾਅ ਕੀਤਾ ਜਾਵੇ ਉਹਨਾਂ ਦਾ ਸਮਾਂ ਵੀ ਪੂਰਾ ਹੋਣ ਵਾਲਾ ਮੈਂ ਇੱਕੋ ਬੇਨਤੀ ਕਰਕੇ ਤੁਹਾਡੇ ਚਰਨਾਂ 'ਚ ਸਾਰੀ ਸੰਗਤ ਦੇ ਅਤੇ ਜ਼ਿੰਮੇਵਾਰ ਸਿੰਘਾਂ ਦੇ ਸਰਦਾਰ ਜਸਕਰਨ ਸਿੰਘ ਹੋਰੀ ਇੱਥੇ ਬੈਠੇ ਹਨ ਬੜੇ ਉਹ ਉੱਦਮੀ ਹਨ ਦੂਜੇ ਸਾਰੇ ਪ੍ਰਬੰਧਕ ਦੇ ਸ਼ਹੀਦਾਂ ਦੇ ਪਰਿਵਾਰ ਅਤੇ ਬੰਦੀ ਸਿੰਘਾਂ ਦੇ ਪਰਿਵਾਰਾਂ ਦੇ ਚਰਨਾਂ 'ਚ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਕਾਰਨ ਕੀ ਹੈ ਸਾਡੇ ਨਾਲ ਇਹ ਹਾਲਾਤ ਕਿਉਂ ਵਾਪਰ ਰਹੇ ਹਨ ਸਤਿਗੁਰੂ ਨੇ ਗੁਰਬਾਣੀ 'ਚ ਫਰਮਾਇਆ ਹੈ ਬਾਲ ਛੁੱਟ ਕੇ ਉਹ ਬੰਧਨ ਪਰੇ ਕਸ਼ੂ ਨਾ ਹੋ ਤਾਂ ਪਾਏ ਸਤਿਗੁਰੂ ਨੇ ਇਹਦਾ ਜਵਾਬ ਦਿੱਤਾ ਅਗਲੀ ਤੁਕ ਦੇ ਵਿੱਚ ਬਲ ਹੋਇਆ ਬੰਧਨ ਛੁੱਟ ਕੇ ਸਭ ਕੁਛ ਹੋ ਤਾਂ ਪਾਏ ਸਾਡਾ ਬਲ ਕੀ ਆ ਸਾਡੀ ਬਲ ਸਾਡੀ ਏਕਤਾ ਹੈ ਉਹ ਸਾਡੀ ਏਕਤਾ ਟੁੱਟ ਗਈ ਭਾਵੇਂ ਕੋਈ ਸ਼ੰਭੂ ਬਾਰਡਰ ਦੇ ਉੱਤੇ ਬੈਠਾ ਹੈ ਉਹ ਵੀ ਕਿਸਾਨ ਆ ਉਹ ਵੀ ਅਕਾਲ ਤਖ਼ਤ ਤੋਂ ਅਰਦਾਸ ਕਰਕੇ ਜਾਂਦੇ ਹਨ ਅਤੇ ਜਿਹੜੇ ਇੱਥੇ ਬੈਠੇ ਆ ਉਹ ਵੀ ਕਿਸਾਨ ਆ ਉਹ ਵੀ ਅਕਾਲ ਤਖ਼ਤ 'ਤੇ ਅਰਦਾਸ ਕਰਕੇ ਬੈਠੇ ਹਨ ਕੋਈ ਭਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਅਤੇ ਦੂਜੇ ਸਾਰੇ ਸਿੰਘਾਂ ਲਈ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਕੋਈ ਸਰਦਾਰ ਜਸਕਰਨ ਸਿੰਘ ਹੋਰੀ ਵੀ ਆਪਣੇ ਤੌਰ 'ਤੇ ਵੀ ਲੜ ਰਹੇ ਹਨ ਇੱਥੇ ਵੀ ਸਾਥ ਦੇ ਰਹੇ ਹਨ ਸਰਦਾਰ ਮਾਨ ਵੀ ਬਰਗਾੜੀ 'ਤੇ ਲੜ ਰਹੇ ਹਨ ਅਸੀਂ ਬਹੁਤ ਥਾਵਾਂ 'ਤੇ ਵੰਡੇ ਹੋਏ ਹਾਂ ਸਤਿਗੁਰੂ ਕਿਰਪਾ ਕਰ ਅੱਜ ਜਿਹੜੀਆਂ ਸਾਡੀਆਂ ਸੰਸਥਾਵਾਂ ਹਨ ਅਕਾਲ ਤਖ਼ਤ ਜਾਂ ਹੋਰ ਸੰਸਥਾਵਾਂ ਜਿਨ੍ਹਾਂ ਦਾ ਹੁਕਮ ਸਾਡੇ ਲਈ ਰੱਬੀ ਹੁਕਮ ਸੀ ਉਹ ਸੰਸਥਾਵਾਂ ਦਾ ਵੀ ਉਹ ਪ੍ਰਭਾਵ ਨਹੀਂ ਰਿਹਾ ਮੈਂ ਉਸ ਵਾਦ ਵਾਲਾ ਕੋਈ ਲਫ਼ਜ਼ ਨਹੀਂ ਵਰਤਣਾ ਜਿਹੜੇ ਕਰਕੇ ਉਹ ਪ੍ਰਭਾਵ ਘਟਿਆ ਉਹ ਅਸੀਂ ਸਾਰੇ ਜਾਣੂ ਹਾਂ ਗੁਰੂ ਕਿਰਪਾ ਕਰਨ ਅਸੀਂ ਗੁਰੂ ਦੇ ਚਰਨਾਂ 'ਚ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਜਿਹੜੀ ਇੱਕ ਰੱਬ ਦੀ ਜਗ੍ਹਾ ਉੱਥੇ ਇਕੱਠੇ ਹੋਏ ਉਹ ਆਪ ਹੀ ਕਿਰਪਾ ਕਰਕੇ ਪੰਥ ਦੀ ਬੌੜੀ ਕਰਨ ਪੰਥ ਦੀ ਬਾਂਹ ਫੜਨ ਸਾਡੇ 'ਤੇ ਤਰਸ ਕਰਨ ਸਾਡੇ ਸਾਰੇ ਬੰਦੀ ਸਿੰਘ ਭਾਵੇਂ ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਆ ਭਾਵੇਂ ਕੋਈ ਤਿਹਾੜ ਜੇਲ੍ਹ 'ਚ ਬੈਠੇ ਆ ਸਾਡਾ ਕੋਈ ਜਥੇਦਾਰ ਨੂੰ ਚੱਕ ਕੇ ਭਾਈ ਗੁਰਦੇਵ ਸਿੰਘ ਵਰਗੇ ਨੂੰ ਕਤਲ ਕਰ ਦਿੱਤਾ ਜਾਂਦਾ ਕਿਸੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰੇ ਨੂੰ 30 ਸਾਲਾਂ ਤੋਂ ਫੜ ਕੇ ਅੰਦਰ ਕਰ ਦਿੱਤਾ ਜਾਂਦਾ ਸਾਡਾ ਉੱਪਰਦਾ ਆਗੂ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਭੇਜਿਆ ਜਾਂਦਾ ਇਹਦਾ ਕਾਰਨ ਸਾਨੂੰ ਕਾਰਨ ਜਿਹੜੀ ਸਾਡੀ ਫੁੱਟ ਉਹ ਵੀ ਹੈ ਜੇ ਅਸੀਂ ਇੱਕ ਦਿਨ ਸਾਡੀ 3 ਕਰੋੜ ਵਸੋਂ ਹਾਂ ਜੇ ਅਸੀਂ 1.5 ਕਰੋੜ ਆਪਦੇ ਘਰੇ ਖੜ ਕੇ ਹੀ ਆਪਣੇ ਘਰੇ ਖੜ ਕੇ ਆਪਦੇ ਬਾਰ ਦੇ ਕੋਠੇ ਦੇ ਚੜ੍ਹ ਕੇ ਝੰਡਾ ਹਿਲਾ ਦਈਏ ਇਕੱਲੀਆਂ ਰਿਹਾਈਆਂ ਨਹੀਂ ਅਸੀਂ ਸਰਕਾਰ ਦੀਆਂ ਜੜ੍ਹਾਂ ਹਿਲਾ ਸਕਦੇ ਹਾਂ ਜੇ ਉਦੋਂ ਅੱਧੀ ਵੀ 75 ਤੋਂ 30 ਲੱਖ ਵੀ ਅਸੀਂ ਸਾਰੇ ਸੰਸਾਰ ਦਾ ਬੜਾ ਵੱਡਾ ਭਾਈਚਾਰਾ ਹੈ ਅੰਤਰਰਾਸ਼ਟਰੀ ਪੱਧਰ 'ਤੇ ਸਾਨੂੰ ਬੜੀ ਵੱਡੀ ਹਮਾਇਤ ਮਿਲ ਰਹੀ ਹੈ ਸਾਨੂੰ ਆਪਣੀਆਂ ਕਮਜ਼ੋਰੀਆਂ ਵੱਲ ਵੀ ਝਾਤ ਮਾਰਨੀ ਚਾਹੀਦੀ ਹੈ ਇਕੱਠੇ ਹੋ ਕੇ ਜੇ ਗੁਰੂ ਕਿਰਪਾ ਕਰਨ ਅਸੀਂ ਪੰਥ
ਦੀ ਆਪ ਪੌੜੀ ਕਰਨ ਪੰਥ ਚ ਏਕਤਾ ਬਖਸ਼ਣ ਪੰਥ ਚ ਸ਼ਕਤੀ ਬਖਸ਼ਣ ਮੈਂ ਤੁਹਾਡੇ ਚਰਨਾਂ ਸਿਰਫ ਨਮਸਕਾਰ ਕਹਿਣ ਆਏ ਹਾਂ ਸਾਰੇ ਪਰਿਵਾਰਾਂ ਦੇ ਸਾਡੀ ਜਥੇਬੰਦੀ ਵੱਲੋਂ ਜਿੰਨੀ ਸਾਡੀ ਸਮਰੱਥਾ ਹੈ ਅਸੀਂ ਲਗਾਤਾਰ ਇੱਥੇ ਹਾਜ਼ਰੀ ਦਿੰਦੇ ਰਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਗੁਰਦੀਪ ਸਿੰਘ ਜੀ ਬਠਿੰਡਾ ਅਸੀਂ ਇਹਨਾਂ ਨੂੰ 2015 ਮਿਲਦੇ ਜਾਂਦੇ ਹਾਂ ਜਦੋਂ ਆਪਣੇ ਧਰਨੇ ਲੱਗੇ ਸੀ ਬੇਅਦਬੀ ਦੇ ਮਾਮਲੇ ਵਿੱਚ ਅਸੀਂ ਇਕੱਠਿਆਂ ਨੇ ਬਾਦਲ ਪਿੰਡ ਧਰਨਾ ਲਾਇਆ ਸੀ ਬਾਦਲ ਪਿੰਡ ਨੂੰ ਜਾਂਦੇ ਹੋਏ ਰਸਤੇ ਉੱਤੇ ਸਾਡੇ ਪਿੰਡ ਉਦੋਂ ਵੀ ਇਹ ਧਰਨੇ ਵਿੱਚ ਆਉਂਦੇ ਰਹਿੰਦੇ ਸੀਗੇ ਅਤੇ ਉਸ ਤੋਂ ਉਸ ਸਮੇਂ ਤੋਂ ਅਸੀਂ ਇਹਨਾਂ ਨੂੰ ਜਾਣਦੇ ਹਾਂ ਬਹੁਤ ਵਧੀਆ ਬੁਲਾਰੇ ਵੀ ਨੇ ਅਤੇ ਪੰਥ ਦਰਦੀ ਵੀ ਨੇ ਇਸੇ ਤਰ੍ਹਾਂ ਨਾਲ ਦੀ ਨਾਲ ਮੈਂ ਜਿਸ ਤਰ੍ਹਾਂ ਕਿ ਪਹਿਲਾਂ ਵੀ ਸਾਰੇ ਬੁਲਾਰੇ ਕਹਿੰਦੇ ਰਹਿੰਦੇ ਨੇ ਕਹਿ ਕੇ ਗਏ ਨੇ ਸਾਰੇ ਸੂਝਵਾਨ ਨੇ ਮੈਂ ਵੀ ਉਸੇ ਤਰਜ਼ 'ਤੇ ਬੇਨਤੀ ਕਰਦਾ ਸਰਕਾਰ ਨੂੰ ਮੌਜੂਦਾ ਸਰਕਾਰ ਨੂੰ ਤਾਂ ਚਲੋ ਆਪਾਂ ਨਹੀਂ ਬੇਨਤੀ ਕਰਦੇ ਪਰ ਜਿਹੜੀਆਂ ਬਾਕੀ ਧਿਰਾਂ ਨੇ ਸਾਰੀਆਂ ਸਿਆਸੀ ਪਾਰਟੀਆਂ ਨੇ ਜਿਹੜੇ ਧਾਰਮਿਕ ਆਗੂ ਨੇ ਸੰਪਰਦਾਵਾਂ ਨੇ ਉਹਨਾਂ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਕਿ ਇਸ ਮੋਰਚੇ ਵਿੱਚ ਹਾਜ਼ਰੀ ਭਰਨ ਖਾਸ ਕਰਕੇ ਸਾਡੇ ਤਾਇਆ ਜੀ ਦੇ ਮੁੰਡੇ ਸੁਖਬੀਰ ਸਿੰਘ ਬਾਦਲ ਹੁਣ ਕਈ ਕਹਿਣਗੇ ਵੀ ਸੁਖਬੀਰ ਸਿੰਘ ਬਾਦਲ ਨੂੰ ਸਪੈਸ਼ਲ ਕਿਉਂ ਤਾਇਆ ਜੀ ਦਾ ਮੁੰਡਾ ਕਿਹਾ ਭਾਈ ਉਹ ਹੈਗਾ ਉਹ ਸਾਡੇ ਤਾਏ ਦਾ ਮੁੰਡਾ ਹੀ ਹੈ ਵੈਸੇ ਤਾਂ ਕਰਕੇ ਉਹ ਵੱਡਾ ਭਾਈ ਹੈ ਅਸੀਂ ਉਹਨੂੰ ਕਹਿ ਦਿੰਦੇ ਹਾਂ ਕਿ ਭਰਾ ਤੂੰ ਆਪਣੇ ਭਰਾਵਾਂ ਨਾਲ ਆ ਕੇ ਖੜ ਤੇਰਾ ਮਸਲਾ ਵੋਟਾਂ ਦਾ ਹੈ ਉਹ ਅਲੱਗ ਹੈ ਇੱਕ ਪੰਥਕ ਮਸਲਾ ਹੈ ਜੇਕਰ ਤੁਸੀਂ ਆਪਣੇ ਆਪ ਨੂੰ ਪੰਥਕ ਕਹਾਉਣੇ ਹੋ ਜਿਹੜਾ ਵੀ ਬੰਦਾ ਪੰਜਾਬ ਦੇ ਵਿੱਚ ਹੀ ਨਹੀਂ ਇਸ ਸਾਰੇ ਸੰਸਾਰ ਦੇ ਉੱਤੇ ਵੱਸਦਾ ਕੋਈ ਵੀ ਬਛਿੰਦਾ ਕਿਸੇ ਵੀ ਕੌਮ ਦਾ ਕਿਸੇ ਵੀ ਧਰਮ ਦਾ ਜਿਹੜਾ ਆਪਣੇ ਆਪ ਨੂੰ ਪੰਥਕ ਅਖਵਾਉਂਦਾ ਹੈ ਉਹ ਇਸ ਮੋਰਚੇ ਦੇ ਵਿੱਚ ਆ ਕੇ ਹਾਜ਼ਰੀ ਭਰੇ ਅਤੇ ਸ਼ਮੂਲੀਅਤ ਕਰੇ ਇਹ ਉਸਦਾ ਇਖਲਾਕੀ ਅਤੇ ਧਾਰਮਿਕ ਅਤੇ ਪੰਥਕ ਫਰਜ਼ ਬਣਦਾ ਹੈ ਹੁਣ ਮੈਂ ਬੇਨਤੀ ਕਰਾਂਗਾ ਭੈਣ ਬਲਵਿੰਦਰ ਕੌਰ ਜੀ ਭਾਈ ਹਰਜਿੰਦਰ ਸਿੰਘ ਜਿੰਦਾ ਜੀ ਦੇ ਭੈਣ ਜੀ ਸਾਡੇ ਸਤਿਕਾਰਯੋਗ ਬੀਬੀ ਜੀ ਬੀਬੀ ਬਲਵਿੰਦਰ ਕੌਰ ਜੀ ਇਹ ਆਪ ਸੰਗਤਾਂ ਨੂੰ ਸੰਬੋਧਨ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਮੈਂ ਕਦੀ ਵੀ ਨਹੀਂ ਵੀ ਇਸ ਤਰ੍ਹਾਂ ਬੋਲੀ ਅੱਜ ਵੀਰਾਂ ਦੇ ਦਰਦ ਕਰਕੇ ਇੱਕ ਭੈਣ ਨੂੰ ਬੋਲਣਾ ਪੈਣਾ ਹੈ ਕਿਉਂਕਿ ਇੱਕ ਭੈਣ ਹੀ ਵੀਰਾਂ ਦਾ ਦੁੱਖ ਪਛਾਣ ਸਕਦੀ ਹੈ ਅਸੀਂ ਬਹੁਤ ਦੁੱਖ ਹੰਢਾਏ ਆ ਪਰ ਅੱਜ ਆਪਣੇ ਮਾਪਿਆਂ ਦੇ ਦੁੱਖ ਸਾਡੇ ਕੋਲੋਂ ਝੱਲੇ ਨਹੀਂ ਜਾਂਦੇ ਜਦੋਂ ਭੁੱਖ ਹੜਤਾਲਾਂ ਤੇ ਬਹਿਣਾ ਪੈਂਦਾ ਸਾਡੇ ਵੀਰਾਂ ਨੂੰ ਉਸ ਅਕਾਲ ਪੁਰਖ ਨੇ ਬਹੁਤ ਸ਼ਕਤੀ ਦਿੱਤੀ ਆ ਉਹ ਸਹਿਣ ਕਰ ਲੈਣਗੇ ਪਰ ਇੱਕ ਮਾਵਾਂ ਜਿਹੜੀਆਂ ਵਾ ਉਹਨਾਂ ਵਾਸਤੇ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਇੱਕ ਮਾਂ ਜਿਹੜੀ ਆ ਬੱਚੇ ਨੂੰ ਕੰਡਾ ਚੁਵੇ ਪਰਦੇਸਾਂ ਵਿੱਚ ਹੋਵੇ ਤੇ ਉਸ ਦੇ ਕਾਲਜੇ ਨੂੰ ਘੇਰ ਪੈਂਦੀ ਆ ਇਸ ਕਰਕੇ ਇਹਨਾਂ ਮਾਵਾਂ ਦਾ ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਅਸੀਂ ਦੁੱਖ ਹੰਢਾਏ ਆ ਅਸੀਂ ਫੇਰ ਝੱਲਦੇ ਆ ਝੱਲਣੇ ਆ ਸਾਨੂੰ ਕੋਈ ਦਰਦ ਨਹੀਂ ਪਰ ਮਾਵਾਂ ਦਾ ਦਰਦ ਬਹੁਤ ਜ਼ਿਆਦਾ ਵਾ ਅਸੀਂ ਕਦੀ ਪਾਰਟੀ ਨਹੀਂ ਛੱਡੀ ਬੜੇ ਜੁੱਧ ਨਾਲ ਭਗਵੰਤ ਮਾਨ ਨੂੰ ਜਿਤਾਇਆ ਸਾਰੇ ਆਪਣੇ ਤੇ ਕਲੰਕ ਵੀ ਲਵਾਏ ਤੇ ਐਸ ਵੇਲੇ ਉਹਨਾਂ ਨੂੰ ਸੋਚਣਾ ਚਾਹੀਦਾ ਵਾ ਵੀ ਇੱਕ ਇੱਕ ਜੀ ਨੇ ਵੋਟ ਪਾ ਕੇ ਤੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਇਸ ਅਹੁਦੇ ਤੇ ਬਿਠਾਇਆ
किन्ना चिर चलना केदा चलिया। असी सोचते हाँ वीरां दी शहादत नूं, पर उस वेले दुख भी लगता ही पर दुख ही मनाया ही नहीं। असी हस हस के उन्हां नूं फांसी ते चढ़ाया सी ते ओ सानूं बड़ा चंगा लगता है। सारी रात नितनेम किया कि कितने वीर डोल ना जाना, अरदास सदा करते सी कि सारे वीरां नूं वीर चढ़दी कला विच रहण। एक दिन नहीं सोचा उन्हां दी जिंदगी बारे। साडी माता बहुत दलेर सी इन्हां मावां वांगू जिन्हां ने भुख हड़ताला रख दित्तियां। सच्चे पातशाह इन्हां नूं बल बख्शे, चढ़दियां कला विच रखे। अकाल पुरख सच्चे पातशाह असीं उहदे अगे बेनती करदे, गुरु रामदास अगे सच्चे पातशाह वाह जी साडे वीरां नूं चढ़दियां कला विच रखण। यह दुख उन्हां नूं महसूस नहीं होने। 6 महीने हरजिंदर सिंह जिंदा इन्हां दी कस्टडी विच दुख सहे, पर उन्ने सी नहीं कीती। ते मैनूं पता जद आए सी अपना वीर नाम विसर गया दीप सिद्धू, ते उस वेले भैणां दे मन च एक बहुत वजी ही भी ए वीर असली वीर आ, है ना। ते उस नूं वीर नूं पछाणिया नहीं, ते अज सारे आपां दुख महसूस करदे आ। जिस दिन अमृतपाल सिंह आया उस दिन भी अपनी जान नूं लगी भी संतां दी कोई रूह आई आ, सच्चे पातशाह इस रूह नूं कायम रखी। पर फिर भी एक भैणां दुख नहीं महसूस करदियां, क्योंकि वीर ये दुख सहण के ते चढ़दियां कला विच रहणगे। सच्चे पातशाह उन्हां नूं चढ़दियां कला विच रखे, पर भगवंत मान नूं बेनती करदे हैं कि साडियां वोटां दा ही मुल मोड़ दे। सच्चे पातशाह दी मान ला, अपनी सोझी पा ला। इस ए नहीं रहना, ना कोई रहा है ना रहना है। जे साडे वीर शहीदियां पा गए, ना माता रहे ना पिता रहा, असीं भी नहीं रहना। ते वार वार ये गल्लां साडे मुंह ना खवाए। ते इस सच्चे पातशाह अकाल पुरखों ने समत बख्शे ते वीरां नूं जल्दी चो जल्दी रहा करे ते माता दे कालजे ठंड पाए। वाहिगुरु जी का खालसा, वाहिगुरु जी का। वाहिगुरु जी का खालसा, वाहिगुरु जी की फतेह। असी धन्नवादी हाँ भैन बलविंदर कौर जी दे कि उन्होंने बहुत वधिया तरीके नाल भाई अपने परिवार के उत्ते, भाई हरजिंदर सिंह जिंदा जी के परिवार के उत्ते जो बीती उहदे बारे भी, क्योंकि एक माण दीआं गल्लां ने, एक तरस दीआं गल्लां नहीं हुंदीआं। ਇਹ ਸਾਡੇ ਸ਼ਹੀਦ ਨੇ, ਜਿਵੇਂ ਆਪਾਂ ਸਵੇਰੇ ਵੀ ਸੁਣਿਆ ਸੀ, ਆਖਿਆ ਸੀ ਨਾ, ਕਿਹਾ ਸੀ, ਆਪਾਂ ਗੱਲ ਕੀਤੀ ਸੀ, ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਜਦੋਂ ਅਸੀਂ ਇਹਨਾਂ ਦਾ ਨਾਮ ਲੈਂਦੇ ਹਾਂ ਨਾ, ਦੇਖੋ ਅਸੀਂ ਦੇਖੇ ਨਹੀਂ ਹੈ, ਅਸੀਂ ਦਰਸ਼ਨ ਨਹੀਂ ਕੀਤੇ ਉਹਨਾਂ ਦੇ, ਪਰ ਇਹਨਾਂ ਦਾ ਨਾਮ ਲੈ ਕੇ ਸਾਡੀ ਹਿੱਕ ਚੌੜੀ ਹੋ ਜਾਂਦੀ ਹੈ। ਅਤੇ ਜਿਹੜੇ ਉਹਨਾਂ ਦੇ ਪਰਿਵਾਰ ਹੈ ਉਹਨਾਂ ਨੂੰ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਨੂੰ ਸਤਿਕਾਰ ਦੇਈਏ। ਜਥਾ ਸਿਰਲਥ ਖਾਲਸਾ, ਉਹ ਜਥਾ ਲੈ ਕੇ ਆਪਣਾ ਪਹੁੰਚੇ ਨੇ ਅਸੀਂ ਭਾਈ ਦਿਲਵਾਗ ਸਿੰਘ ਜੀ, ਜਥਾ ਸਿਰਲਥ ਖਾਲਸਾ ਤੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਉਹ ਜਥਾ ਲੈ ਕੇ ਪਹੁੰਚੇ ਨੇ ਭਾਈ ਸੁਖਵਿੰਦਰ ਸਿੰਘ ਜੀ ਜੀਰਾ, ਵਿਰਾਸਤ ਏ ਕੌਮ ਅਕੈਡਮੀ ਚਲਾਉਂਦੇ ਨੇ, ਇਹ ਵੀ ਆਪਣਾ ਜਥਾ ਲੈ ਕੇ ਪਹੁੰਚੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਾਂਗਾ ਸੁਖਮੀਤ ਸਿੰਘ ਜੀ ਕਵੀਸ਼ਰ, ਇੱਕ ਕਵਿਤਾ 5 ਮਿੰਟ ਦੇ ਵਿੱਚ ਆਪ ਸੰਗਤਾਂ ਨੂੰ ਸਰਵਣ ਕਰਵਾਉਣਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ। मन तू ज्योत स्वरूप है अपना मूल पछाणा,
मन हर जी तेरे नाल है गुरमती रंग मान राज करेगा खालसा या फिरे न कोई वार हुए सब मिलेंगे बचे शरण जो हो गल सोल वाले साडी सुन ल तो सरकार जेलां विच रोके ने साडे तू दिवतार हवारे तंग होके जुलमां तों परना पेंदा है फिर पापी
वाहेगुरु जी का खालसा वाहेगुरु जी की फतेह। धन्नवाद आ छोटे वीर सुखमीत सिंह जी का, बहुत सोहनी आवाज ते कविश्री ये सानू सुना के गए है। कल भी बहुत वधिया कविश्री सुनाई सी, इन्होंने दो कवितावां सुनाइया सी, बहुत चढ़दी कला वाले वीर ने। वाहेगुरु सिर ते हाथ रखे इन्हां दे। हुण मैं बेनती करांगा सुखविंदर सिंह जी मानो चाहल, बाबा गुरबचन सिंह जी मानो चाहल दे नगर तो ने, भाई सुखविंदर सिंह जी मानो चाहल, इन्हां नूं 5 मिनट का समा दिता जांदा स्टेज वल्लों। वीर अमृतपाल सिंह समूह डिब्रूगढ़ विच जेल विच बंद साढ़े वीरां दी रिहाई लई लगे मोर्चे दे विच सज वज के बैठे हुए सारे ही वीर ते भैन मातावां नूं वाहिगुरू जी का खालसा वाहिगुरू जी की फतेह। दास सुखविंदर सिंह मानोचाल मुख बुलारा नौजवान सभा मानोचाल कलां, जो कि वक्त वक्त के हर मोर्चे दे विच हाजरी भरदे सी नौजवान सभा लेके। कल ही साडे वीर अजे किसानां दे हक्कां दे लई लगे हुए शंभू मोर्चे दे विचों हाजरी लवा के परते हन, ते अज असीं इस मोर्चे दे विच आके अपने आप नूं सुभागा समझ रहे हां। सो वीर नूं कोई प्रोफेशनल बुलारा ते नहीं हां, पर इन्नी अपील कर सकदा हां अपने अपने फर्जा नूं पछाणदे हुए, खास करके नौजवान वीर अपने पिंडां दे विचों जथे लिखे इस मोर्चे दे विच हाजरी जरूर भरीए, तां जो होर इस धक्के दे खिलाफ असीं अपनी आवाज़ नूं बुलंद कर सकीए। इहो बेनती असीं किसान मोर्चे दे विच वी इहो करके आए हां वी जिहड़ा वी मोर्चा लगदा है हक सच दे वास्ते, उस विच वध तों वध हाजरी नौजवान भरन, तां कि इह जिहड़े साडे मोर्चे हन सरकार दे तक असीं अपनी आवाज़ नूं जो कि शांतिपूर्वक मोर्चे दे विच बैठ के असीं उत्थों तक पहुँचा सकीए। सो अपील अकाल तख्त साहब दे जथेदार नूं एक टीम बना के हरजिंदर सिंह धामी जी श्रोमणी गुरद्वारा पंचमकड़े प्रधान उन्हां नूं यह अपील है भी आप अगवाई करके असीं जो साडे वीर बड़ेल जेल दे विच अपने डिब्रूगढ़ जेल दे विच लगातार भुख हड़ताल दे बैठे हुए हन उन्हां नूं रिहाई दे लई जां कम से कम पंजाब दे विच ही ट्रांसफर करके, क्योंकि बहुत मुश्किल एड्डी दूर जाना उन्होंने मुलाकात करके आनियाँ, कम से कम पंजाब सरकार को यह अपील है कि उन्होंने ट्रांसफर करके पंजाब की किसी जेल के लिया के उन्होंने केस की पैरवाई करके श्रोमणी गुरद्वारा प्रबंधक कमेटी और श्री अकाल तख्त साहब उन्होंने उन्हों की रिहाई मुमकिन बना। बहुत ही सत्कार के नाल सिर झुकता है अमृतपाल सिंह जी माता के चरणों के, जो कि अपने भुख हड़ताल से बैठे कोई दस रहे थे उन्हें भी उन्होंने व्हील चेयर दे लैके कुछ मुढ़ली सहायता वास्ते लैके गए हैं। दास ते नौजवान सभा उन्हां दी चढ़दी कला दे वास्ते अरदास करदी है। सो कदे भी अपने मन दे विच ढहिंदी कला दे विच ना जाइए, चढ़दी कला दी अरदास करिए। ते इन्हीं ही बेनतियां दे नाल मैं आप जी दे खेमा दा जज कहां, ते हर वक्त चढ़दी कला दे विच रहना। तो हम वो नहीं जो बुरे वक्त में टूट जाए, वक्त जैसा भी होगा जीने का अंदाज बादशाही रखेंगे। इन्हीं ही बेनतियों के नाल आप जी दे खेमा दा जज कहां। वाहिगुरु जी का खालसा वाहिगुरु जी की फतेह।